मंडिया देश सुवतार नैन महंजे तरस दे कद पासी दीदार ज्ञान ध्यान किश कर्म न जाना नाहे न निर्मल करनी साध संगत के अंचल लाबो बिखम नदी जाए तरनी पढ़ जीबा मेरी ये मिठी बाणी गुरानी जीबा मेरी है गुरां दी बाणी पढ़ मिठी बाणी है अरशां तो आई बाणी है जे नहीं पढ़ सकती कन्ना नूं आखो तुसीं आखे लग जाओ सुन लो गा भी है सुनिए जे कन्न नहीं आखे लग दे जीबा नहीं आखे लगदी तां फिर की करिए गा भी है सुनिए मन रखिए भाओ फिर सतगुरु की प्रीत कर लो दिल दे नाल तन मन दे नाल गा भी है सुनिए मन रखिए भाओ दुख पर दुखां दा कोट लग परे सड़ दो दुख पर हर सुख कर लै जाओ सुखां दियां पंडा बन के ले जाइए घरां नूं दुख सुट दी है राह दे विच सुनिए सत संतोख ज्ञान किथे बैठे हो ठाठ तीर्थां दा इशनान कर रहे हो सतगुरु ने इत्थे बख्शिश कर दी सुने अठ सठ का इशनान अठाठ तीर्थां दा सुने सत संतोख ज्ञान सुने अठ सठ का इशनान सुने पढ़ पढ़ पावे मान सुने लागा सहज ध्यान नानक भगता सदा बेगास सुने दुख पाप का नाश दुखां दा नाश करो परे सुखां दा पंडा मन के ले जाइए जे असी कहने भी कलयुग तुहाडा की करेगा सतगुरु गरीब नवाज मरदानिया रबाब बजा कलयुग ने भयानक भैड़ा ते चंद्रा रूप धारा डराया मरदाना कहिंदा इत्थे नहीं वजदा
बहुत बड़ा दियो दा रूप धर के सतगुर के चरणा च आए मरदाना। कहिंदा महाराज रबाब नहीं वजदे। कहिंदे क्यों? कहिंदे की शै है इह? फिर हथ विच मूँह फड़ ली, जीभ फड़ ली, बहुत चंद्रा ते चंद्रा रूप धारिया। महाराज कहिंदे तू कौन है? बाबा जी नूं कहिंदे तू दस कौन है? वह कहिंदे भलिया पुछा, तैनूं मैं पुछदा तू कौन है? वह कहिंदा मैं कलजुगा। कलजुगा तेरा की कर्म है, की करेगा तू? कहिंदा मैं जिन्नी दुनिया सारे नूं खोटे कम्मां विच पाऊं, शराब पिलाऊं, मीट खवाऊं, गंदे दे गंदे भैड़े चुगलियां कराऊं, मेरा यह कर्म है कलजुग। कहिंदा कहिंदा अच्छा तेरा बाबा की कर्म है कलजुग? कहिंदा कहिंदा मैं नाम जपाऊंगा। रोला पा लिया। कहिंदा देख भई कलजुगा लड़ीदा नहीं हुंदा, वोटां पा लै आपदे च तू रही, मैं आपदे च रहूं। सतगुरु गरीब नवाज ने गिणती मिणती करती भी ऐ तेरे ने गे ऐ मेरे ने गे, हुण थोड़ी मर्जी है भाई, चाहे कलजुग की पार्टी करनी हो जाओ, चाहे गुरु नानक की करनी हो जाओ, यह थोड़ी मर्जी है। महाराज कहिंदे लै मैं पहला आपदे गिणा कि तेरे? कहिंदा तू पहला आपदी गिण ला कलजुग। कहिंदा महाराज बाबा जी कहिंदा चंगा ध्यान कर फिर। कहिंदा ऐ मेरे ने असंख जाप, असंख भाओ, असंख पूजा, असंख तप ताओ, असंख ग्रंथ मुख वेद पाठ, असंख जोग मन रहे उदास, असंख भगत गुण ज्ञान विचार, असंख सती असंख दतार, असंख सूर मह भक्सार, असंख मौन लबलाए तार, कुदरत कावण कहाँ विचार, बारिया ना जावे एक बार। ता सारी गले मेले कड़े रह गए फिर रज्जा शराब दा। कोई जाप करूगा, कोई भगती करू, कोई वेद पढ़ू, कोई ग्रंथ पढ़ू, तदा सारी गिण ले। वह कहिंदा क्यों करो ने? तू आपदे सुन ला। कहिंदा दस। कहिंदा असंख मूर्ख, आ गिणती तो बार तेरे टोला मूर्खां दा है, असंख मूर्ख अंध घोर, असंख चोर हराम खोर, हराम दा खाणगे तेरे ने सारे, असंख चोर हराम खोर, असंख गलबड हत्या कुमाहे, असंख पापी पाप कर जाहे, असंख कूड़ियार कूड़ फराहे, असंख मलेश मल पख खाए, असंख निंदक नरकां नूं जाणगे तेरे ने नचबड़ दे जात, असंख निंदक करे विचार, असंख निंदक ये निंदा कर देने। नानक नीच, कहिंदे बाबा जी ने अपने आप नूं नीच कहाया? नहीं, कौन कहिंदा हैगा? इह तां नीचां दा टोला गिण के दस्सिया पहलां, उहनां नूं कहा नानक नीच कहे विचार। कहिंदा विचार के दस्सिया नीचां दा टोला तेरे जिहड़ा इह कम करन, इहनां च तूं रहा कर। हुण चाहे इहनां दे टोले च वड़ जाओ तुसीं भाई, चाहे गुरु नानक दी पार्टी च आ जाओ, तुहाडी मर्जी है। पता लगेगा किवें जिहड़ा गुरु नानक दे वोटां च हाज़र है उह बाणी पढ़ेगा, जिहड़ा कलजुग की पार्टी मूँह नूं जिंदे ही लाना बोलण नहीं देना उन्हें, वह कलजुग दे ने सारे। कलजुग के धक्के खाओ, मरो खपो, कुछ करो, सानू की लैणा हैगा? जिहड़ा बाणी नहीं पढ़ो कलजुग की पार्टी है, जिहड़ा बाणी पढ़ो गुरु नानक की पार्टी है। ये हुण तुसीं आप ही फैसला कर लो, मैं तो ना कहायो। तो जिहदी जीबा बंद ना मूँह गुरु नानक बोलण मरदा कलजुग बोलण नहीं दिंदा किसी नूं। इतने ज गंदे गीत कोठिया से आया नहीं पुत नटनी दा नटने बथेरा कही जावगी, यह जा कलजुग की पार्टी है ना, जिन्ना मर्जी तो लाड़े जुड़ जा मंजे दे नाल मंजा तेरा पे लगता है, कलजुग के गीत ने गाई जाओगे बथेरे। इधरे बारे में थोड़ा मूँह बंद रखो, बोलने नहीं दिता है। जे किसी ने शिकली तोड़ के बोल गया मैं कह नहीं सकता सतगुर के प्यार च, पर थोनों बोलने नहीं देना। कलजुग ने तकड़े रहो, सतगुर की बाणी पढ़नी आओ, पढ़िए प्यार नाल। पढ़ लै गुरां दी बाणी जिंद मेरी ऐ नी, पढ़ लै गुरां दी बाणी तू जिंद मेरी ऐ नी, ओ पढ़ लै गुरां दी बाणी तू जिंद मेरी ऐ नी, ओ
ਦਾ ਹੱਥ ਨਹੀਂ ਆਉਣਾ, ਕੁਰਬਾਨੀਆਂ ਦਾ ਸਦਕਾ ਹੈ। ਗੁਰਸਿੱਖੋ, ਸੰਗਤਾਂ ਗਈਆਂ, ਬਾਬਾ ਜੀ ਦੀਵਾਨ, ਇੱਕ ਦੀਵਾਨ ਬਣਦਾ ਸੀ। ਸੰਗਤਾਂ ਨੇ ਬਹੁਤ ਜ਼ੋਰ ਸ਼ੋਰ ਲਾ ਕੇ ਪਿਆਰ ਦਾ ਸਬੂਤ ਦਿੱਤਾ। ਰਾਜਸਥਾਨ ਦਾ ਦੀਵਾਨ ਕੈਂਸਲ ਕਰਕੇ ਇਹਨਾਂ ਨੂੰ ਦਿੱਤਾ। ਗੁਰੂ ਰੂਪ ਸਾਧ ਸਿੰਘ ਜੀ, ਆਓ ਬੁਢਭਾਗੇ ਹੋ, ਕਿਹਦੀ ਕੁਰਬਾਨੀ ਅੰਦਰ ਬੈਠੇ ਹਾਂ ਅਸੀਂ ਅੱਜ। ਜਦੋਂ ਸੂਬਾ ਸਰਹੰਦ ਦਾ ਸਜਾਵਾਂ ਦੇਣ ਲੱਗਿਆ, ਸੁੱਚਾ ਆਨੰਦ ਵਰਗੇ ਫੜ ਪਕੜ ਕਰਕੇ, ਤਾਂ ਗੁਰੂ ਰੂਪ ਸਾਧ ਸਿੰਘ ਜੀ ਸੂਬੇ ਦੀ ਕਚਹਿਰੀ ਅੰਦਰ ਸਲਾਮ ਕਹਿਣ ਨੂੰ ਕਹਿੰਦੇ ਨਹੀਂ, ਕਹਿੰਦੇ ਕਹਿੰਦੇ ਸਲਾਮ ਕਹੋ। ਫਤਿਹ ਸਿੰਘ ਅਤੇ ਜ਼ੋਰਾਵਰ ਸਿੰਘ ਕਹਿੰਦੇ ਉਹ ਕੀ ਹੁੰਦੀ ਹੈ ਸਲਾਮ? ਉਹ ਚਾਹ 'ਚ ਪਾ ਕੇ, ਦੁੱਧ 'ਚ ਪਾ ਕੇ ਪੀਂਦੀ ਹੈ ਕਿ ਰੋਟੀ ਨਾਲ ਖਾਈਂਦੀ ਹੈ? ਕੀ ਹੁੰਦੀ ਹੈ ਸਲਾਮ? ਸਾਨੂੰ ਤਾਂ ਪਤਾ ਹੀ ਨਹੀਂ ਹੈ। ਅਸੀਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਜਾਣਦੇ। ਸਾਨੂੰ ਤਾਂ ਪਤਾ ਨਹੀਂ ਸਲਾਮ ਕੀ ਹੁੰਦੀ ਹੈ। ਤਾਂ ਗੁਰੂ ਰੂਪ ਸਾਧ ਸਿੰਘ ਜੀ, ਮੈਂ ਨਾਲ ਟੁੱਕਣ ਦਾ ਜਾਵਾਂ, ਗੁਰਸਿੱਖੀ ਕੀ ਹੈ? ਅਮਰੋਦ ਖਾਂ ਨੂੰ ਜ਼ਕਰੀਆ ਖਾਨ ਲਾਹੌਰ ਦੇ ਸੂਬੇ ਨੇ ਪੁੱਛਿਆ, ਕਹਿੰਦਾ ਜਿਹੜੀ ਇਹ ਕੌਮ ਹੈ, ਇਹ ਕੀ ਕੌਮ ਹੈ? ਅਮਰੋਦ ਖਾਂ ਕਹਿਣ ਲੱਗੇ ਇਹ ਕੌਮ ਸਾਡੇ ਪਾਤਸ਼ਾਹ ਨੇ ਪੈਦਾ ਕੀਤੀ ਹੈ, ਗੁਰੂ ਗੋਬਿੰਦ ਸਿੰਘ ਨੇ, ਵੱਖਰੀ ਕੌਮ ਹੈ ਇਹ, ਤੁਹਾਡੀ ਮਨੋ ਦੀ ਕੌਮ ਬਣਾਈ ਹੋਈ ਨਹੀਂ ਹੈ ਵੀ ਆਹ ਹਿੰਦੂ ਆ, ਸਿੱਖ ਫਲਾਨਾ ਢਿਮਕਾ। ਇਹ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਕੌਮ ਵੱਖਰੀ ਪੈਦਾ ਕੀਤੀ ਹੈ। ਫਿਰ ਬੱਕਰੀਆਂ ਦੇ ਮੇਮਨਿਆਂ ਦੇ ਸੁੱਖਾਂ ਦੇ ਕੇ ਨਹੀਂ ਸੁੱਖ ਮੰਗੀ, ਚਰਸਤਿਆਂ 'ਤੇ ਆਂਡੇ ਰੱਖ ਕੇ ਨਹੀਂ ਸੁੱਖ ਮੰਗੀ, ਮੁਰਗਿਆਂ ਦੀਆਂ ਭੇਟਾਵਾਂ ਦੇ ਕੇ ਨਹੀਂ ਸੁੱਖ ਮੰਗੀ। ਚਾਰੇ ਸ਼ਹਿਜ਼ਾਦੇ ਵਿੱਚ ਆਪਣੇ ਰਿਸ਼ਤੇਦਾਰ, ਮਤਲਬ ਕਿ 25 ਮੈਂਬਰ ਸ਼ਹੀਦ ਸੁੱਖ ਦੇ ਕੇ ਫਿਰ ਇਸ ਕੌਮ ਦੇ ਸੁੱਖ ਮੰਗਿਆ, ਸੁੱਖੀ ਵਸੇ ਮੋਰੋ ਪਰਿਵਾਰ। 25 ਮੈਂਬਰਾਂ ਦੇ ਸੁੱਖ ਦਿੱਤੀ ਹੈ, ਮਾੜੀ ਮੋਟੀ ਕੌਮ ਨਹੀਂ ਹੈ। ਕਹਿੰਦੇ ਇਹਨਾਂ ਦਾ ਜੀਵਨ ਕੀ ਹੈ? ਅਮਰੋਦ ਖਾਂ ਕਿੱਥੇ ਰਹਿੰਦੇ ਨੇ ਇਹ? ਕਹਿੰਦਾ ਜੀ ਰਹਿਣ ਰੂਣ ਦਾ ਗੱਲ ਛੱਡੋ, ਇਹ ਜੰਗਲਾਂ 'ਚ ਪਹਾੜਾਂ 'ਚ ਰਹਿੰਦੇ ਨੇ, ਅਤੇ ਖਾਂਦੇ ਕੀ ਨੇ? ਗਾਜਰ ਗੁੱਲਾ, ਮੂਲੀਆਂ, ਸਲਗਮ, ਬੇਰ, ਗੰਨੇ ਗੁੰਨੇ ਚੂਪ ਕੇ ਫਿਰ ਵੀ ਕਹਿੰਦੇ ਨੇ ਪੱਤੇ ਖਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਇੰਨੇ ਭੁੱਖੇ ਤਰਿਆਏ ਵੀ ਇਹ ਗੱਲ ਕਹੀ ਜਾਂਦੇ ਨੇ? ਕਹਿੰਦੇ ਹਾਂਜੀ। ਕਮਾਲ ਦੀ ਗੱਲ ਹੈ, ਕੱਪੜਾ ਹੋਵੇ ਚਾਹੇ ਨਾ ਹੋਵੇ, ਪਾਟੇ ਕਛਹਿਰੇ ਹੋਣ, ਫਿਰ ਵੀ ਵਾਹਿਗੁਰੂ ਜੀ ਕਾ ਖਾਲਸਾ, ਆਪਣੇ ਆਪ ਨੂੰ ਵਾਹਿਗੁਰੂ ਦਾ ਖਾਲਸਾ ਕਹਾਉਂਦੇ ਨੇ। ਬੜੇ ਸਰੋਤੇ ਪੁਰਸ਼ ਬੈਠੇ ਹੋ, ਜਰਾ ਧਿਆਨ ਦੇਵੋ, ਕਾਬਲ ਵਿੱਚ, ਪੇਸ਼ਾਵਰ ਵਿੱਚ ਖਾਲਸਾ ਧਰਤੀ ਨੂੰ ਕਹਿੰਦੇ ਨੇ, ਉਹ ਖਾਲਸਾ ਮਾਲਕੀ ਧਰਤੀ ਨੂੰ ਕਹਿੰਦੇ ਨੇ, ਮੇਰੇ ਸਾਹਿਬ ਗੁਰਸਿੱਖ ਨੂੰ ਖਾਲਸਾ ਕਹਿੰਦੇ ਨੇ, ਉਹ ਧਰਤੀ 'ਚ ਵੱਸਦੇ ਨੇ। ਸਤਿਗੁਰੂ ਕਹਿੰਦੇ ਧਰਤ ਧਕੇਲ ਸਿੰਘ ਵਰਗੇ ਯੋਧੇ, ਮੈਂ ਉਹਨਾਂ ਦੇ ਦਿਲ 'ਚ ਵੱਸਦਾ, ਮੇਰੇ ਖਾਲਸੇ ਦਾ ਦਿਲ ਧਰਤੀ ਵਰਗਾ ਹੈਗਾ। ਮੇਰੇ ਖਾਲਸੇ ਦਾ ਦਿਲ ਡੋਲਾ ਨਹੀਂ ਖਾ ਗਿਆ, ਪਹਾੜਾਂ ਵਰਗਾ ਦਿਲ ਹੈ। ਕਮਾਲ ਦੀ ਗੱਲ ਹੈ। ਕਹਿੰਦੇ ਇਹਨਾਂ ਦੇ ਸੁਭਾਅ ਕੀ ਨੇ? ਜ਼ਕਰੀਆ ਖਾਨ ਲਾਹੌਰ ਦਾ ਸੂਬਾ ਪੁੱਛਦਾ ਕੀ ਸੁਭਾਅ ਹੈ? ਕਹਿੰਦਾ ਸੁਭਾਅ ਬਾਰੇ ਤਾਂ ਨਾ ਪੁੱਛ, ਤੂੰ ਸੁਭਾਅ ਤਾਂ ਇਹਨਾਂ ਦਾ ਮਾੜਾ ਹੀ ਹੈ, ਸੁਭਾਅ ਚੰਗਾ ਨਹੀਂ ਹੈਗਾ ਇਹਨਾਂ ਦਾ, ਤੂੰ ਗਾਹਾਂ ਨਾ ਪੁੱਛੀ। ਕਹਿੰਦਾ ਫਿਰ ਵੀ, ਕਹਿੰਦਾ ਸੁਭਾਅ ਦਾ ਬਸ ਇਹਨਾਂ ਦਾ ਇਹੋ ਜਿਹਾ ਹੈਗਾ। ਕਹਿੰਦਾ ਕਿਹਾ ਜਿਹਾ? ਕਹਿੰਦਾ ਸੁਭਾਅ ਇਹ ਰੁੱਖੀ ਮਿੱਸੀ ਮਿਲ ਜੇ, ਗੰਨਾ ਪੂਰੀ ਚੂਪ ਲੈਣ, ਗਾਜਰ ਗੁੱਲਾ ਸਾਗ ਲੈਣ, ਬੇਰ ਬੂਰ ਖਾ ਕੇ, ਪੱਤੇ ਖਾ ਕੇ, ਕਹਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ। ਕਹਿੰਦਾ ਬਾਕੀ ਲੋਕਾਂ ਨੂੰ ਕੀ ਸਮਝਦੇ ਨੇ? ਕਹਿੰਦਾ ਬਾਕੀ ਦਾ 84 ਦਾ ਮਾਲ ਇਕੱਠਾ ਕੀਤਾ ਹੋਇਆ, ਐਵੇਂ ਸਮਝਦੇ ਨੇ ਤਾਂ, ਇਹ ਤਾਂ ਖੰਡੀ ਪੱਟ ਟੋਲਾ ਹੈ, ਇਹਨਾਂ ਨੂੰ ਤਾਂ ਮਾਤਾ ਰਾਣੀ ਦਾ ਮਾਲ ਇਹ ਸਮਝਦੇ ਨੇ ਇਹ। ਕਹਿੰਦਾ ਖਾਲਸੇ, ਜਦ ਫੂਕ ਮਾਰੀ ਉਡਾ ਦੀਏ ਜਾਂ ਫੂਕ ਮਾਰੀ ਰੱਖ ਲਈਏ। ਧਿਆਨ ਦੇ ਵਿੱਚ ਹੋਰ ਸਾਧੂਆਂ ਦੇ ਸੇਵਕ ਬੈਠੇ ਹੋ, ਅੱਜ ਕੱਲ੍ਹ ਗੁਰੂ ਬਹੁਤ ਨੇਗੇ, ਆਪਾਂ ਆਪਣੇ ਗੁਰੂਆਂ ਦੀ ਜੈ ਮਨਾਓ, ਮੈਂ ਨਹੀਂ ਕਹਿੰਦਾ ਹਾਂਗਾ, ਆਪਣੇ ਗੁਰੂਆਂ ਨੂੰ ਮੱਥਾ ਟੇਕੋ, ਸਤਿਗੁਰੂਆਂ ਦੀ ਸੇਵਾ ਕਰੋ, ਮੈਂ ਇਹ ਚੁਗਲੀ ਵੱਲ ਮੈਂ ਨਹੀਂ ਆਉਂਦਾ, ਮੈਂ ਤਾਂ ਆਪਦੇ ਦੀ ਸਿਫਤ ਕਰੂੰਗਾ।
मैं थोड़ी दी निंदा नहीं करता जो गुरुआ ने बैठे अठ अठ गुरु ने घर देख दे धारे नूह का अड मुंडे का अड दादे का अड घरवाली का अड पोत नूह का अड मैसा दे भी गुरु अड्डो अड्डी ने थोड़े का मैं नहीं कुछ कह सकता पर गुरु तो असल यही है पर मैं तो आप दे मैं तो असल यही देना मैं किसी के गुरु तो की लेना तुम मेरे गुरु ना कुछ कहो मैं थोड़े नहीं कहना पर सिफत करो जी करने वाली है हूँ मेरे गुरु की गोद चाहो तो मैं दुध च पा के जलेबियां खाओ प्रशादा छको सब्जी नाल जो मर्जी छको ये तो नहीं भी तेरे को परची नहीं है रोटी तो मिलेगी इतने घुमार आवे इतने लुहार आवे इतने शिंबा आवे इतने नाई आवे इतने चमार आवे इतने सुनियार आवे इतने जट आवे इतने भट आवे इतने घुमार आवे प्रशादा सब नूं मिलेगा गज के आखो सतनाम दुध च जलेबियां सब नूं मिलनगियां कोई आ जाए इन्हां दे अड्डो अड्डी ने आ मीरां दा खाना जी आ फलाना दा खाना जी फलाना पंगत च रोटी मिलेगी सब ये मेरे शहनशाह दा नंबर दो पमा साध दे महल सोने दे चगाठां चढ़ियां पे होण जिथे गुरु ग्रंथ साहिब ना आवे लंगर नहीं चलेगा शर्त रही है महाराज पमा छप्पर च लई बैठा वे साधु सहारा लेके रात नूं 100 बंदा बाजे कितों आवे लंगर आ जावेगा ਇਹਦੀਆਂ ਵਿਸ਼ੇਸ਼ਤਾਂ ਇਹਦੇ ਵਿੱਚ ਕੋਈ ਤਾਕਤ ਹੈ ਜੇ ਤਾਕਤ ਆ ਤਾਂ ਮਹੱਲ ਉਸਰੇ ਪਏ ਨੇ ਮੇਰੇ ਮਾਲਕ ਦੇ ਚਰਣਾਂ 'ਚ ਆਖਣ ਲੱਗੇ ਚੰਗਾ ਇੰਜ ਨਹੀਂ ਜੇ ਨਹੀਂ ਸਲਾਮ ਕਹਿੰਦੇ ਇਹਨਾਂ ਨੂੰ ਨੀਵੇਂ ਕਰਕੇ ਮਕਾਨ ਦੇ ਬਾਹਰ ਛੋਟੇ ਰੱਖ ਦਿਓ ਐਂ ਚੁੱਕਣਗੇ ਆਪਾਂ ਮਨਜ਼ੂਰ ਕਰ ਲਾਂਗੇ ਕਹਿੰਦੇ ਠੀਕ ਹੈ ਉਹਨਾਂ ਨੇ ਪਤੰਦਰਾਂ ਨੇ ਪਹਿਲਾਂ ਪੈਰ ਲਿਖਾਏ ਕਾਹਨੂੰ ਐਂ ਸਾਨੂੰ ਝੁਕਣਾ ਹੀ ਨਹੀਂ ਆਉਂਦਾ ਕਹਿੰਦੇ ਵੀ ਇਹ ਨਹੀਂ ਮੰਨਦੇ ਮੁੱਕੀਏ ਗੱਲ ਕੀ ਹੁਕਮ ਦੇ ਦਿੱਤਾ ਵੀ ਜਾਓ ਨੀਆਂ ਵਿੱਚ ਚਿਣ ਦਿਓ ਸੰਤ ਮਹਾਰਾਜ ਕਰਮ ਸਿੰਘ ਹੋਤੀ ਮਰਦਾਨ ਵਾਲੇ ਕਿਤਾਬ 'ਚ ਲਿਖਦੇ ਨੇਗੇ ਅੱਖੀ ਡਿੱਠਾ ਚ ਲਿਖ ਉਹਨਾਂ ਲਿਖਿਆ ਕਿ ਜਦੋਂ ਮਹਾਰਾਜ ਦੇ ਬੱਚੇ ਨੀਆਂ ਵਿੱਚ ਚਿਣੇ ਜਦ ਮੋਢਿਆਂ ਬਰਾਬਰ ਕੰਧ ਆਈ ਕੰਧ ਢਹਿ ਗਈ ਕੰਧ ਨਹੀਂ ਰਹਿ ਸਕੀ ਇਹ ਕੌਣ ਕਹਿੰਦਾ ਵੀ ਕੰਧ ਵਿੱਚ ਚਿਣੇ ਗਏ ਇੰਨੀ ਤਾਕਤ ਦੇ ਮਾਲਕ ਇਹਨਾਂ ਨੂੰ ਕਤਲਾਮ ਕੀਤਾ ਗਿਆ ਅਤੇ ਫਿਰ ਜਦੋਂ ਸਮਾਂ ਆਇਆ ਟੋਡਰ ਮੱਲ ਕਾਕੜੇ ਦਾ ਥੋੜੀਆਂ ਅਰਥੀ ਦੇ ਗੱਲ ਆਵੇਗੀ ਟੋਡਰ ਮੱਲ ਕਾਕੜੇ ਦਾ ਉਹਨੇ ਜਾ ਕੇ ਸੁੱਚਾਨੰਦ ਨੂੰ ਕਿਹਾ ਮੇਰੀ ਝੋਲੀ ਖੈਰ ਪਾਓ ਮੈਂ ਮੰਗ ਤਾਂਗਾ ਪੱਲਾ ਅੱਡਿਆ ਕੀ ਮੈਨੂੰ ਸਹਿਜਾਦਿਆਂ ਦੀ ਸਸਕਾਰ ਕਰਨ ਦਾ ਸਮਾਂ ਦਿਓ ਲਾਸ਼ਾਂ ਦੇ ਦਿਓ ਉਹ ਕਹਿੰਦੇ ਚਲਿਆ ਜਾ ਮਾਰਿਆ ਜਾਵੇਗਾ ਤੂੰ ਟੋਡਰ ਮੱਲ ਇੱਥੇ ਨਾ ਖੁਲੋ ਕਹਿੰਦੇ ਨਹੀਂ ਮੈਨੂੰ ਖੈਰ ਪਾਓ ਚੰਗਾ ਕਹਿੰਦੇ ਖੈਰ ਤਾਂ ਪਾਵਾਂਗੇ ਜਿੱਥੇ ਸਸਕਾਰ ਕਰਨਾ ਨੂੰ ਉਹਨੇ ਥਾਂ ਦੇ ਵਿੱਚ ਮੋਹਰਾਂ ਵਿਛਾ ਪੈਣਾ ਮੋਹਰਾਂ ਵਿਛਾ ਉੱਥੇ ਕਹਿੰਦੇ ਠੀਕ ਹੈ ਘਰ ਆਏ ਟੋਡਰ ਮੱਲ ਦਾ ਹਾਲ ਵੇਖ ਕੇ ਘਰਵਾਲੀ ਨੇ ਪੁੱਛਿਆ ਕਿ ਪਰਮੇਸ਼ਰਾ ਅੱਜ ਦਿਸ਼ਾ ਕਿਹੀ ਜੀ ਆਪਦੀ ਕਹਿੰਦਾ ਦਿਸ਼ਾ ਕੀ ਹੈ ਸਹਿਜਾਦੇ ਸ਼ਹੀਦ ਹੋ ਗਏ ਸੰਸਕਾਰ ਕਰਨੇ ਲਾਸ਼ਾਂ ਵੀ ਉਹਨਾਂ ਨੇ ਹੁਕਮ ਦਿੱਤਾ ਵੀ ਜਿੱਥੇ ਇਹ ਸੰਸਕਾਰ ਕਰਨਾ ਮੋਹਰਾਂ ਵਿਛਾਓ ਉੱਥੇ ਉਹਨਾਂ ਤੋਂ ਕਹਿੰਦੇ ਕੁਛ ਤੇਰੇ ਕੋਲ ਹੈਗੀਆਂ ਕਹਿੰਦਾ ਹੈਗੀਆਂ ਕਹਿੰਦੀਆਂ ਬੁੱਕ ਦੋ ਮੇਰੇ ਵੀ ਲੈ ਯੋਗਦਾਨ ਪਾ ਦਿੱਤਾ ਉਹਦੇ ਬੱਚੇ ਸੀ ਨਿੱਕੇ ਨਿੱਕੇ ਅੱਬਾ ਜੀ ਆ ਥੋੜ੍ਹੇ ਥੋੜ੍ਹੇ ਮੁੱਠੀ ਮੁੱਠੀ ਸਾਡੇ ਕੋਲ ਇਹ ਵੀ ਲੈ ਜਾਓ ਯੋਗਦਾਨ ਉਹਨਾਂ ਨੇ ਵੀ ਪਾਇਆ ਬੱਚਿਆਂ ਨੇ ਜਿਹੜੇ ਬੱਚਿਆਂ ਨਾਲ ਖੇਡਣ ਵਾਲੇ ਸੀਗੇ ਉਹਨਾਂ ਕੋਲ ਵੀ ਦੋ ਦੋ ਚਾਰ ਚਾਰ ਮੋਹਰਾਂ ਥੀਆਂ ਉਹਨਾਂ ਨੇ ਵੀ ਯੋਗਦਾਨ ਪਾ ਦਿੱਤਾ ਅੱਜ ਅਸੀਂ ਉਹਨਾਂ ਅਰਥੀਆਂ ਦੀ ਗੋਦ 'ਚ ਬੈਠੇ ਹਾਂ ਚਰਨਾਂ 'ਚ ਬੈਠੇ ਹਾਂ ਅੱਜ ਤੁਸੀਂ ਵੀ ਉਹਨਾਂ ਦੇ ਨਾਂ 'ਤੇ ਜੱਗ ਕਰ ਰਹੇ ਹੋ ਜਲੇਬੀਆਂ ਪੱਕ ਰਹੀਆਂ ਨੇ ਇਹ ਜਿਹੜੀ ਮਾਇਆ ਹੈਗੀ ਇਹ ਯੋਗਦਾਨ ਹੈਗਾ ਬਾਕੀ ਇਹ ਐਂ ਨਹੀਂ ਵੀ ਟਿੱਬਿਆ ਕਹਿੰਦੇ ਵੀ ਯੋਗਦਾਨ ਪਾਓ ਤੁਸੀਂ ਵੀ ਮਾਇਆ ਅਰਦਾਸ ਕਰੋ ਖੁੱਲ੍ਹੇ ਦਿਲ ਨਾਲ ਜਲੇਬੀਆਂ ਪਕਾਓ ਜਿਹੜਾ ਖਰਚਾ ਹੋਊਗਾ ਵਾਧੂ ਘੱਟਦਾ ਬੜਦਾ ਮੈਂ ਪਾ ਦੂੰਗਾ ਸਾਰੇ
एक घर नहीं मिलना। जिन्ना तोड़ा जी होवे उन्हें मैं बिल बना के दे दियो, बाकी मैं आप ही मैं जाना। तो गुरु रूप साध संगी जी ये समा मिलता कि असि होर सारे काम करते हाँ, अज उन्हां दे चरणां दे कहिंदे पैड़ां दी सेवा नहीं कर सकते सी। टोडर मल कहिंदा लो मोहरां बिछा दित्तियां, एक फुट जगह रहेगी। हे मेरे परमेश्वर तैनूं हर थां टोला मैं, दिल दी नगरी बढ़ के खूंजा खूंजा फोला मैं। मेरा आसा दा लक तोड़ना मंगल कदों गवावांगे। टोडर मल जी कहिंदा मेरी आसा दा लक ना तोड़ी, देखी कि भुल जाए, अरशां तों मोहरां भरियां ओ खूंजा भी भर गया। तो गुरु रूप साध संगत जी फिर लै आया, संस्कार किया, तड़के नूं पता लग गया सूबे नूं, खिचो ताने की सुचा नंद जी मुकर गए। कहिंदा चोरियों चक के लगे लियो बुलाओ। टोडर मल बुला लिया, टोडर मल भी लाशां किवें लगिया? कहिंदा जी मैं पैसे दे के लगिया मोहरां, इन्हू सचानंद में दित्तियां नहीं। मन्या नहीं, कहिंदे चंगा जाओ जला दो, एक कम है बे नूं ज्यौंदे नूं तत्ता तेल पा के साड़ के मार दो टोडर मल नूं। अज असीं उस सूरमे दे जादा अंदर बैठे हाँ, हुक्म देता बन लिया, तुरिया जांदा कहिंदा की आ सारियां संगतां पढ़ो, हुण सारे सारे सहारे टुट गए। मेरी जिंदड़ी नवाणी नू ओट गुर तेरी, ओट गुर तेरी जिंदड़ी नवाणी नू ओट गुर तेरी, ओट गुर तेरी जिंदड़ी नवाणी नू ओट गुर तेरी, ओट गुर तेरी जिंदड़ी नवाणी नू ओट गुर तेरी, ओट गुर तेरी फिर घर बैठो। मैं तो थिर रहने वाला घर समझ के तेरे घर बच बड़िया दाता, दीन दयाल सुन बेनती, हाँ शरण प्रभ आए, मैं तेरी शरण तकी है, सुनिया तेरा घर जिहड़ा है थिर रहने वाला, बाकी घर नहीं थिर रहने वाला। मेरे मालिक मैं तेरे घर बच बड़िया आके लाज रखो मेरी, फिर घर बैसो हर जन प्यारे
सतगुर तुमरे काज सवारे, रहो दुष्ट दूत परमेश्वर मारे, जन की पैज रखी करतारे सतगुरा। जन की पैज रखी करतारे, ओ जन की पैज रखी करतारे, ओ जन की पैज रखी करतारे। अपने सेवक के आपे रख, किसी ने नहीं लाज रखी, तू आप रख सतगुर कलगी तब संदेश पिता। अपने जन की पैज रखो, जन की पैज रखी करतारे, बादशाह शाह सब बस कर दीने, अमृत नाम महारस पीने, निरप होए भजो भगवान, साध संगत मिल कीनो दान, शरण परे प्रभ अंतर जामी, नानक ओट पकरी प्रभ स्वामी। काबू कर लिया टोडर मल नू, गुरु रूप साध संगे जी बथेरे तरले मारे, इत्थे भी पहुंचे काकड़े भी पहुंचे, पर फिर भी गिरफ्तार किया गया। उस बड़े घेरे पे चार छपेरियों मुश्क दे लिया, जद तत्ता तेल पौन लगे, तेरी मंग की है? मेरी मंग यह है, कमाल की गल है, बाकी कौम बहुत ज्यादा नहीं है, सिख कौम मुठ्ठी पर है, ये सारे ने क्यों लताड़ के बीदी कौडी पा के लंघ जाते हैं, इन्होंने मरना आता है। जिस मरने ते जग डरे मेरे मन आनंद आनंद ने, यह कोई परवाह नहीं। लेकिन अजिहा रास साडा हो रहा है, अजा कहड़ी गलों डरना है? कैसी कमाल की गल है भाई जय सिंह जी, ए पटियाले रियासत का हरिजन, निक्किया कौमां चो कहते इन्हां चो शहीद नहीं हो सकता कोई। गुरु रूप सतसंग जी साडे विच घाटा बहुत नेगियां, असी कौमी प्रचार करते हैं, किसी का गां पवा कि कुरबानी, और कुरबानी का प्रचार करो। असी आपदे आपदे का प्रचार करते हैं, व्डे का कोई नहीं करता, छोटे का पुठियां खला लहाइया खोपड़ियां तरवाइया, पुठियां खला कहते तो है। जय सिंह का सतगुर के दर का अमृत छकिया होया, जेडे आनंदपुर जाते उन्होंने दुध पिलाया करता सी। औरंगजेब की हुकूमत ने, सरहदी हुकूमत ने इनू आख्या भी इनू जलादा के घाट उतार दो मौत दे, कहते भी तू हट जा, कहना मैं दुध पाने खालसे दुध पाने हट जावा, गुरु के सिख न दुध पाने। शीस बड़े कर बैसन दी जा बिन सर सेव करी जा, ये नहीं हो सकता। पुठा लमका के उस गरीब नी खल लाने लगे, कहते तेरी डिमांड की है? कहना मेरी डिमांड यही है, मेरे घर वाली ने बहुत सारा योगदान पाया, नाल हो गए इस रास्ते आ गए। पुठा खोपड़ खल उतार दी, घरवाली सिंघनी की भी खल उतार दी, तेरी डिमांड की है? कहने जेडे मेरे बच्चे ने वह भी इसे रास्ते आना, भी पुठी खल लहाई। तो गुरु रूप सतसंग जी सच्ची कहने तो डरदा, अपने कड़ा वोटा च खड़े होने का जथेदारी की दी है? जथेदार आप ही आप बने फिर दे, जथेदारी संग सिंह चमार दी है, जिन्होंने गुरु गोबिंद सिंह दे के गए ने, थोड़ी जथेदारी च की है? कदो बकरियां शामे कर लै, कहते की गल, कहना जरा बल्द बैठा है, बल्द का बो भुनोई है,
ਉਹ ਸਾਡਾ ਬਲਦ ਬੈਠਾ ਬਾਹਰ ਕਰ ਲੈ। ਕਮਾਲ ਦੀ ਗੱਲ ਹੈ ਕਿ ਬਲਦ ਬੱਕਰੀਆਂ 'ਚ ਬੋਕ ਬੈਠਾ ਤਾਂ ਸਕੀਰੀ ਦਾ ਰਾਜ ਕਰਨ ਵਾਲਾ ਕੋਈ ਨਹੀਂ ਹੈਗਾ, ਤੁਹਾਡਾ ਕੋਈ ਹੈ ਨਾ ਲੈਣਾ ਨਾ ਦੇਣਾ, ਆਪੇ ਨੰਬਰਦਾਰਾਂ ਦਾ ਬਣ ਬਹਿੰਦੇ ਹੋਗੇ। ਦੱਸਦਾ ਕਿੱਥੇ ਕੁਰਬਾਨੀ ਹੈ ਜਥੇਦਾਰੀ ਦੀ ਤੁਹਾਡੀ, ਦੱਸੋ ਮੈਨੂੰ ਮਾਂ ਖੜੀ ਕਰਕੇ। ਜਥੇਦਾਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਦਸਮੇਸ਼ ਪਿਤਾ ਸੰਗਤ ਸਿੰਘ ਚਮਾਰ ਨੂੰ ਦੇ ਕੇ ਗਿਆ ਹੈਗਾ। ਕਲਗੀਧਰ ਸੰਗਤ ਸਿੰਘ ਤਾਈਂ ਕਲਗੀ ਦੀਨੋ ਥਾਪ ਗੁਸਾਈ, ਇਹਨਾਂ ਕਿਹੋ ਵੀ ਬਾਬਿਆਂ ਕੰਨੀ ਹੋ ਗਿਆ। ਮੈਂ ਤੁਹਾਨੂੰ ਵੀ ਕਹਿੰਦਾ, ਤੁਹਾਨੂੰ ਵੀ ਬੇਕਦਰ ਹੈ, ਉਹ ਕਦਰ ਨਹੀਂ ਹਰੀਜਨੋ। ਤੁਸੀਂ ਵੀ ਅੰਬਰ ਤੋਂ ਐਂ ਡਰਦੇ ਹੋਗੇ ਜੇ ਕੋਈ ਬਾਹਮਣ ਜੱਟ ਦੇ ਗੰਡਾਸੀ ਤੋਂ ਡਰਦਾ ਹੈਗਾ, ਤੁਹਾਡੇ ਵੀ ਲੜਦਾ ਹੈ ਅੰਬਰ ਤਾਂ। ਤੁਸੀਂ ਵੀ ਹੋਰ ਪਾਸੇ ਨੇ ਪਤੰਦਰ ਇਹੋ ਜਿਹੇ ਪੀਰ ਨੇ, ਮੈਂ ਇੱਧਰ ਨੂੰ ਕਾਹਨੂੰ ਜਾਵਾਂ। ਟਰੱਕਾਂ 'ਚ ਵਹਾ ਵਹਾ ਕੇ ਨਾ ਜੇ ਦੁੱਧ ਪਾਵੇ ਟਾਸਲੇ 'ਚ, ਮੈਂ ਇਸਦਾ ਮੂੰਹ ਹੋਰ ਪਾਸੇ ਨੂੰ ਕਰਨਗੇ ਵੀ ਦੁੱਧ ਨਾ ਪੀ ਜਾਈ। ਤੁਹਾਡਾ ਮੂੰਹ ਕਦੇ ਇੱਧਰ ਨੂੰ ਕਰ ਦੇਣੀ, ਇੱਕ ਇੱਧਰਲੇ ਸਾਧ ਕੋਲ ਨੂੰ ਗੁਰੂ ਬਣਾਏ ਜਾਣਗੇ, ਆਪ ਇਹਨੂੰ ਮੰਨਣਗੇ। ਤੁਹਾਨੂੰ ਟਰੱਕਾਂ 'ਚ ਵਹਾ ਵਹਾ, ਟਰਾਲੀਆਂ 'ਚ ਵਹਾ ਵਹਾ ਕੇ ਫਾਹੇ ਦਈਆਂ ਨੇ। ਉੱਧਰ ਜਾ ਕੇ ਜਾਓ, ਮੂਲੀਆਂ ਗੁੱਡੋ, ਨਰਮਾ ਬੀਜੋ, ਬਲਦਾ ਮੰਗ ਬੀਜੋ, ਉੱਥੇ ਝਾੜੋ, ਫਿਰ ਉਹ ਆਪ ਮੌਜਣਾ ਕੜਾਹ ਖਾਂਦੇ ਨੇ। ਉਹ ਮਰ ਜਾਓ ਕਦੋਂ, ਤੁਸੀਂ ਵੀ ਕੁਝ ਇਧਰਲੇ ਪਾਸੇ ਆ ਜਾਓ, ਅੰਮ੍ਰਿਤ ਛਕ ਕੇ ਸਿੰਘ ਸਾਜੋ। ਪੰਡਿਤ ਦਾ ਦੱਸਿਆ ਵੀ ਉੱਥੇ ਜਾ ਕੇ ਮੂਲੀਆਂ ਗੁੱਡਣੀਆਂ। ਇਹ ਨਾ ਕਿ ਬਾਬਾ ਜੱਟਾਂ ਨੂੰ ਵੱਢੀ ਜਾਂਦਾ, ਮੈਂ ਤੁਹਾਨੂੰ ਵੀ ਕਹਿਣਾ, ਤੁਸੀਂ ਵੀ ਘੱਟ ਨਹੀਂ ਹੈਗੇ। ਤੁਸੀਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜਥੇਦਾਰ ਦੀ ਸੰਭਾਲ ਕਰੋ। ਜਦੋਂ ਆਈ ਬੀਬੀ ਦੀ ਵਾਰੀ, ਕਹਿੰਦੀ ਮੇਰੀ ਡਿਮਾਂਡ ਇਹ ਹੈ, ਮੇਰੇ ਪੁੱਤਰ ਵੀ ਇਸੇ ਰਸਤੇ ਆਉਣ, ਪੁੱਠੀਆਂ ਖੱਲਾਂ ਲਹਾਉਣ। ਜਦੋਂ ਖਾਲਸਾ ਆਨੰਦਪੁਰ ਨੂੰ ਜਾਵੇ, ਮੇਰੇ ਪੁੱਤਰਾਂ ਦੀ, ਮੇਰੇ ਪਤੀ ਦੀ ਮੇਰੀ ਖਲੜੀ ਉੱਪਰ ਬੈਠ ਕੇ ਦੁੱਧ ਪੀ ਕੇ ਗਾਂ ਲੰਘਣ, ਖਲੜੀਆਂ ਦੇ ਛੇਜ ਵਿਛਾ ਕੇ। ਤੁਸੀਂ ਉਹ ਹੋਵੋਗੇ ਗੁਰੂ ਗੋਬਿੰਦ ਸਿੰਘ ਦਾ ਫੋਟੋ ਲਾਉਣ 'ਤੇ ਡਰਦੇ ਹੋ, ਮੇਰੇ ਵਰਗੇ ਸਾਧਾਂ ਦੇ ਫੋਟੋ ਘਰ ਘਰ ਟੰਗੇ ਹੋਏ ਨੇ। ਕਮਾਲ ਦੀ ਗੱਲ ਨਹੀਂ ਹੈ, ਕਿਹਦੀ ਕੁਰਬਾਨੀ ਅੱਜ ਦੇਖੋ, ਕੁਰਬਾਨੀ ਟੋਡਰ ਮੱਲ ਆ ਜਾ ਇੱਧਰਲੇ ਪਾਸੇ। ਆਖਣ ਲੱਗੇ ਵੀ ਤੇਰੀ ਡਿਮਾਂਡ ਕੀ ਹੈ, ਕਹਿੰਦਾ ਮੇਰੇ ਘਰ ਵਾਲੀ ਨੇ ਵੀ ਯੋਗਦਾਨ ਪਾਇਆ, ਉਹਨੂੰ ਵੀ ਬੁਲਾਓ ਰੇ। ਉਹਨੂੰ ਬੁਲਾ ਲਿਆ, ਤੇਰੀ ਕੀ ਡਿਮਾਂਡ ਹੈ, ਕਹਿੰਦੀ ਮੇਰੇ ਬੱਚਿਆਂ ਨੇ ਵੀ ਯੋਗਦਾਨ ਪਾਇਆ, ਉਹ ਵੀ ਬੁਲਾ ਲਏ। ਬੱਚਿਆਂ ਨੂੰ ਕਿਹਾ ਤੁਹਾਡੀ ਕੀ ਯੋਗ, ਕਹਿੰਦੇ ਸਾਡੇ ਹਾਣੀਆਂ ਨੇ ਵੀ ਯੋਗਦਾਨ ਪਾਏਗਾ। ਮੇਰਾ ਕਹਿਣ ਦਾ ਭਾਵ ਕੀ ਹੈ, ਮੇਰੇ ਸ਼ਹਿਨਸ਼ਾਹ ਦੇ ਚਰਨਾਂ 'ਚ ਵੇ ਕਹਿਣ ਲੱਗਿਆ ਟੋਡਰ ਮੱਲ, ਹੋ ਬਾਬਾ ਕਲਗੀ ਪਾਲਿਆ ਮੈਂ ਸਦਕੇ ਜਾਵਾਂ, ਬਾਬਾ ਉਹ ਕਲਗੀ ਪਾਲਿਆ ਤੇ ਤੂੰ ਸਦਕੇ ਜਾਵਾਂ। ਤੇਲ ਪਾ ਕੇ ਸਾੜਨ ਲੱਗੇ ਨੇ, ਸ਼ਾਂਤੀ ਵਰਤਾਈਏ ਆਪਾਂ ਸਾਰੀਆਂ ਸੰਗਤਾਂ ਰਲ ਕੇ। ਉਸ ਮਹਾਨ ਜੋਰਾਵਰ ਫਤਿਹ ਸਿੰਘ ਦੀ ਯਾਦ ਅੰਦਰ ਸ਼ਾਂਤੀ ਵਰਤਾਈਏ। ਜਲੇਬੀਆਂ ਕੱਲ੍ਹ ਨੂੰ ਫੇਰ ਪੱਕਣ, 5000 ਰੁਪਈਆ ਦਾਸ ਵੱਲੋਂ ਜਲੇਬੀਆਂ 'ਚ ਪਾ ਲਓ। ਬੁਰੇ ਸੋ ਨਿਹਾਲ, ਕੋਈ ਖਾਲੀ ਨਾ ਰਹਿ ਜਾਵੇ। ਜੇ ਭਰਾਵਾਂ ਦਾ ਜੋਰਾਵਰ ਸਿੰਘ ਦਾ, ਫਤਿਹ ਸਿੰਘ ਦਾ ਪਿਆਰ ਹੈ ਆਤਮੰਦਰ ਮੇਰੀਆਂ ਭੈਣਾਂ ਦੇ ਨਾਲ, ਤੇ ਖਾਲੀ ਨਾ ਦੇ ਜੇ ਕੋਈ ਸਿੱਖੋ। ਜੇ ਅਸੀਂ ਉਂਝੇ ਲਪੋਟ ਸੰਖ ਆ, ਫਿਰ ਕੀ ਆ, ਯਾਦ ਅੰਦਰ ਆਈਏ। ਹੁਣ ਤਾਂ ਸੰਤ ਮੱਥਾ ਟਿਕਾਉਂਦੇ ਨੇ, ਸੰਤ ਮੱਥਾ ਟਿਕਾਉਂਦੇ ਨੇ, ਮੈਂ ਤਾਂ ਟਿਕਾ ਕੇ ਕਰਤਾ ਢੇਰੀ ਸਾਰੀ, ਇਹਨਾਂ ਤਾਂ ਹੋਇਆ ਨਹੀਂ ਹੋਣਾ। ਆਓ ਪਿਆਰੀ ਸਤਸੰਗ ਜੀ, ਵੀ ਚਲੋ ਧਰਮ ਦੀ ਗੱਲ। ਹੁਕਮ ਕਰੇ ਮੇਰੇ ਸ਼ਹਿਨਸ਼ਾਹ ਜਿੰਦ ਲੇਖੇ ਲਾਮਾ, ਹੁਕਮ ਕਰੇ ਮੇਰੇ ਸ਼ਹਿਨਸ਼ਾਹ ਜਿੰਦ ਲੇਖੇ ਲਾਮਾ, ਲੇਖੇ ਲਾਵਾਂ। ਆਜੋ ਭੈਣੋ ਆਜੋ, ਕਰੇ ਮੇਰੇ ਸੈਨਿਕਾ ਜਿੰਦ ਲੇਖੇ ਲਾਵਾਂ।
ਲਾ ਹੁਣ ਇੱਕ ਪਾਸੇ ਆਪਣੀ ਮਸ਼ੀਨ ਜੀ ਪਰੇ ਕਰ ਲਾ ਹੁਣ ਖਾਲਸੇ ਦੀ ਫੌਜ ਚੱਲ ਪਈ ਫਿਰ ਨਖੇ ਤੋੜ ਤਾੜ ਪਾਏ ਇਹ ਬੁੱਢਾ ਦਲ ਚੱਲ ਪਿਆ ਹੁਣ ਇਹ ਟਿੱਬੇ ਵਾਲੀ ਦੀ ਬਦਾਤ ਹੀ ਹੈ ਮਾਇਆ ਦੇ ਢੇਰ ਲੱਗ ਜਾਣ ਹੁਣ ਕੋਈ ਮਾੜੇ ਕਰਮ ਵਾਲਾ ਬਸ਼ੱਕ ਰਹਿ ਜਾਵੇ ਇਹਨਾਂ ਸ਼ਹੀਦਾਂ ਦੇ ਨਾਂ 'ਤੇ ਭੇਟਾ ਕਰਨ ਤੋਂ ਧੁੱਪ ਪਰੇ ਕਰ ਲਾ ਬੇ ਟੰਡ ਫੋੜੀ ਫੇਰ ਨਾ ਕੇ ਦੱਸਿਆ ਮੈਂ ਕਰ ਰਹੇ ਹੋ ਸੰਗਤਾਂ ਪਿਆਰੀ ਸਤਸੰਗ ਪੜੋ ਪਿਆਰ ਨਾਲ ਉਹ ਨੀਲੇ ਘੋੜੇ ਵਾਲਿਆ ਮੈਂ ਸਦਕੇ ਜਾਵਾਂ ਭਾਈ ਨੀਲੇ ਘੋੜੇ ਵਾਲਿਆ ਹੋ ਮੈਂ ਸਦਕੇ ਜਾਵਾਂ ਸਮੇਂ ਨੂੰ ਮੁੱਖ ਰੱਖ ਦੇਵੇ ਮਾਤਾ ਟੋਡਰਮੱਲ ਦੇ ਘਰੋਂ ਆਪਣੇ ਪੁੱਤਰ ਦਾ ਮੱਥਾ ਚੁੰਮੇ ਆ ਆਖਦੇ ਮਾਂ ਇਹ ਕੀ ਕਰਨੇ ਆ ਕਹਿੰਦੇ ਪੁੱਤਰ ਜਾਂਦੀ ਵਾਰ ਦਾ ਪਿਆਰ ਹੈ ਮਾਂ ਦਾ ਪਿਆਰ ਤੈਨੂੰ ਫੇਰ ਨਹੀਂ ਮਿਲਣਾ ਕੈਸੀ ਦਲੀਲ ਸ਼ੇਰਾਂ ਦੇ ਸ਼ੇਰ ਹੀ ਜੰਮਦੇ ਨੇ ਦਲੇਰਾਂ ਦੇ ਦਲੇਰ ਹੀ ਜੰਮਦੇ ਨੇ ਮਾਂ ਜੇ ਤੂੰ ਮੈਨੂੰ ਅੱਜ ਮੱਥਾ ਚੁੰਮ ਕੇ ਪਿਆਰ ਦੇ ਰਹੀ ਹੈ ਮੈਨੂੰ ਤੇਰੇ ਵਰਗੀਆਂ ਲੱਖਾਂ ਹੀ ਮਾਵਾਂ ਪਿਆਰ ਦੇਣਗੀਆਂ ਬੋਲੇ ਸੋਨਿਹਾਲ ਪਰ ਤੱਖ ਨੂੰ ਪ੍ਰਮਾਣ ਨਹੀਂ ਆਹ ਦੇਖ ਲਓ ਦੇ ਰਹੀਆਂ ਨੇ ਮਾਵਾਂ ਪਿਆਰ ਪਰ ਤੱਖ ਨੂੰ ਪ੍ਰਮਾਣ ਨਹੀਂ ਮਾਂ ਜੇ ਤੂੰ ਜਿਹਨੇ ਮਾਂ ਦਾ ਪਿਆਰ ਲੈ ਲਿਆ ਨਾ ਉਹਨੂੰ ਦੁਨੀਆ ਪਿਆਰ ਦੇਵੇਗੀ ਮਾਂ ਜੇ ਤੂੰ ਇਹ ਗੱਲ ਕਹਿਣੀ ਹੈ ਤਾਂ ਮੈਨੂੰ ਤੇਰੇ ਵਰਗੀਆਂ ਲੱਖਾਂ ਮਾਵਾਂ ਦਾ ਪਿਆਰ ਮਿਲੇਗਾ ਜਦੋਂ ਤੇਲ ਪਾ ਕੇ ਸਾੜਨ ਦੀਆਂ ਤਿਆਰੀਆਂ ਕੀਤੀਆਂ ਆਖਣ ਲੱਗਿਆ ਵੀ ਤੂੰ ਤੇਰੀ ਡਿਮਾਂਡ ਹੋਰ ਕੀ ਹੈ ਕਹਿੰਦਾ ਡਿਮਾਂਡ ਮੈਨੂੰ ਸਤਿਗੁਰ ਦੇ ਚਰਨਾਂ 'ਚ ਇੱਕ ਅਰਦਾਸ ਕਰ ਲੈਣ ਦੇ ਸਾਰੀਆਂ ਸੰਗਤਾਂ ਆਖੋ ਗੱਜ ਕੇ ਸਤਨਾਮ ਸ੍ਰੀ ਵਾਹਿਗੁਰੂ ਪਾਤਸ਼ਾਹ ਦੀਨ ਦਿਆਲ ਸੁਣ ਬੇਨਤੀ ਹਾਂ ਸ਼ਰਨ ਪ੍ਰਭ ਆਏ ਰਾਮ ਰਾਜੇ ਗੁਰ ਕੀ ਮੂਰਤ ਮਨ ਮਹਿ ਧਿਆਨ ਗੁਰੂ ਦਾ ਧਿਆਨ ਧਰ ਕੇ ਆਖਿਆ ਕੀਜੇ ਸਤਿਗੁਰਾ ਚਿੱਤ ਚਰਨ ਕਮਲ ਕਾ ਆਸਰਾ ਤੇਰੇ ਸੋਹਣੇ ਚਰਨਾਂ ਤੋਂ ਬਗੈਰ ਕੋਈ ਆਸਰਾ ਨਹੀਂ ਹੈ ਹੋਰ ਕੋਈ ਤੇਰੇ ਸੋਹਣੇ ਚਰਨਾਂ ਕਮਲਾਂ ਦਾ ਸਤਿਕਾਰ ਕਰਨ ਨੂੰ ਜੀ ਕਰਦਾ ਮੁੱਕ ਜਾਵੇ ਗੇੜ 84 ਦਾ ਜੇ ਨਾਦਰ ਮਿਹਰ ਦੀ ਕਰ ਦੇ ਕਿਤੇ ਮੇਰੇ ਮੂੰਹੋਂ ਹੈ ਨਾ ਨਿਕਲ ਜਾਵੇ ਮੈਨੂੰ ਚਰਨਾਂ 'ਚ ਰੱਖੀ ਸਾਰੀਆਂ ਸੰਗਤਾਂ ਪੜੋ ਪਿਆਰ ਨਾਲ ਸੇਵਾ ਰੱਖ ਲੈ ਚਰਨਾਂ ਦੇ ਕੋਲ
ਤਾਂ ਬੀਬੀਆਂ ਔਰ ਗੁਰਸਿੱਖ ਇੱਕ ਕਿਤਾਰ ਨਾਲ ਤੁਸੀਂ ਪੜ੍ਹਨੀ ਹੈ। ਇਹ ਬੀਸ਼ਾ ਬਲੋਚ ਭੈਰਵੀ ਛੰਦ ਹੈ। ਇਹ ਤਿੰਨ ਚਾਰ ਹਿੱਸਿਆਂ 'ਚ ਨਹੀਂ ਪੜ੍ਹਿਆ ਜਾਣਾ, ਇਹ ਦੁਵੱਲਾ ਹੀ ਪੜ੍ਹਿਆ ਜਾਵੇਗਾ। ਇੱਕ ਪਾਸੇ ਦਾਸ ਬੋਲੇਗਾ, ਦੂਜੇ ਪਾਸੇ ਬੀਬੀਆਂ ਔਰ ਜਥਾ। ਗੁੰਜਾਂ ਪਾ ਦਿਓ ਸਤਿਗੁਰੂ ਸੱਜਣ ਕਿਹਨੂੰ ਕਹਿਣਾ ਆਪਾਂ ਨੇ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ ਜਿਸ ਪਾਸ ਬੈਠਿਆ ਸੋਈ ਹੈ। ਇਹ ਆਪਣਾ ਸੱਜਣ ਹੈ, ਇਹ ਕੂੜ ਦੇ ਸੱਜਣਾਂ ਦੀ ਗੱਲ ਨਹੀਂ ਕਰਨੀ। ਸੱਜਣਾ ਹੋ ਰੱਖ ਲਾ ਚਰਨਾ ਦੇ ਕੋਲ, ਮੈਨੂੰ ਰੱਖ ਲਾ ਸੱਜਣਾ ਹੋ ਆਪਣੇ ਚਰਨਾ ਦੇ ਕੋਲ, ਹੁਣ ਮੈਨੂੰ ਰੱਖ ਲਾ। ਮੇਰੇ ਜੀਵਨ ਦਾ ਅੰਤਕ ਸਮਾਂ ਆ ਗਿਆ, ਹੁਣ ਮੈਂ ਇਸ ਦੁਨੀਆਂ ਵਿੱਚ ਵਸਣਾ ਨਹੀਂ ਚਾਹੁੰਦਾ। ਮੇਰੇ 'ਤੇ ਮਿਹਰ ਕਰੋ, ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਅਵ ਗੁਣ ਨਾ ਵਿਚਾਰਿਓ ਕੋਏ। ਮਾਟੀ ਕਾਕਾ ਧੋਪੈ ਸਵਾਮੀ ਮਾਣਸ ਕੀ ਗਾਤੀ ਹੈ। ਦਿਆਲਪੁਰੇ ਦੀ ਸੰਗਤ ਸਤਿਗੁਰੂ ਗਰੀਬ ਨਿਵਾਸ ਵਾਸਤੇ ਪਿਛਾਕਾ ਲੈ ਕੇ ਹਾਜ਼ਰ, ਬੇਅੰਤ ਮਾਇਆ ਲੈ ਕੇ ਹਾਜ਼ਰ ਹੋਏ ਨੇ। ਇਵੇਂ ਜੁਕੀ ਸੰਗਤਾਂ ਇਹ ਸਾਧੂ ਦੱਸਦਾ ਨਹੀਂ ਕੋਈ, ਸਾਡੇ 'ਚ ਬੜੀਆਂ ਘਾਟਾਂ ਨੇਗੀਆਂ। ਜਦੋਂ ਅਸੀਂ ਜਾਂਦੇ ਕਿਸੇ ਕਾਰਜ ਵਾਸਤੇ ਨਾ, ਫਿਰ ਕੁੜਮਣੀ ਦਾ ਸ਼ੂਟ ਚੱਜ ਦਾ ਹੁੰਦਾ ਹੈਗਾ, ਮਾੜਾ ਹੋਵੇ ਫਿਰ ਦੇਖ ਫੋੜੇ ਪੈਂਦੇ। ਅਸੀਂ ਸਤਿਗੁਰੂ ਨਾਨਕ ਦੇ ਦਰ 'ਤੇ ਦੀਵਾਨਾਂ ਵਿੱਚ ਆਉਂਦੇ ਹਾਂ, ਸੰਗਤਾਂ ਦਾ ਫਰਜ਼ ਬਣਦਾ ਜੁੜ ਕੇ ਰੁਮਾਲਾ ਲੈ ਕੇ ਆਉਣਾ। ਅਸੀਂ ਤਾਂ ਆਪਣੇ ਚੋਲੇ ਕੱਢਵੇਂ ਪਾਉਣੇ, ਕੱਢਵੇਂ ਗਲ 'ਚ ਪਰਨੇ ਪਾਉਣੇ, ਖੁੱਸੇ ਪਾਉਣੇ। ਅਸੀਂ ਤਾਂ ਆਪਦੇ ਆਪਦੇ ਸ਼ੌਕੀਨ ਹਾਂ, ਸਹਿਬ ਵਾਸਤੇ ਨਹੀਂ ਦੱਸਦੇ ਵੀ ਰੁਮਾਲਾ ਲੈ ਕੇ ਆਇਆ। ਗੁਰੂ ਦੀ ਪਿਆਰੀ ਪਿਆਰੀ ਸਾਧ ਸੰਗਤ ਜਿੱਥੇ ਵੀ ਦੀਵਾਨ ਜਾਈਏ ਨਾ, ਗਰੀਬ ਨਿਵਾਸ ਜੁੜ ਕੇ ਪੰਜ ਚਾਰ ਬੰਦੇ ਸਤਿਗੁਰ ਦਾ ਪਛਾਕਾ ਪਹਿਲਾਂ ਹੋਵੇ। ਹਾਂ, ਸਾਧ ਦਾ ਕੀ ਹੈ, ਇਹ ਤਾਂ ਜਾਂਦੇ ਜਾਂਦੇ ਨੇ ਛਾਕੇ ਲੈਣੇ, ਕਿਤੇ ਸਾਨੂੰ ਤਾਂ ਮਿਲੇ ਜਾਣਾ ਹੈ। ਇਹ ਤਾਂ ਸਤਿਗੁਰੂ ਆਪਣਾ ਦਿੱਤਾ ਪਾਉਣਗੇ, ਫਿਰ ਇਹਦਾ ਦਿੱਤਾ ਆਪਾਂ ਖਾਣਾ ਹੈਗਾ। ਜਿਹਦੇ ਮਨ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੱਸਾਂ ਗੁਰੂਆਂ ਦੀ ਜੋਤ ਦਾ ਪਿਆਰ ਨਹੀਂ, ਤੁਹਾਡੇ ਮੰਮੀ ਜੀ ਵੀ ਬੇਅੰਤ ਮਾਇਆ ਅਰਦਾਸ ਕਰਾਉਂਦੇ ਨੇ। ਕੱਲ੍ਹ ਨੂੰ ਮੰਮੀ ਜਲੇਬੀਆਂ ਦਾ ਜੱਗ ਹੋਣਾ, ਅੱਜ ਵੀ ਚੱਲਦਾ ਹੈਗਾ, ਉਹ ਦੌਲ ਮੋਲ ਜਾਂ ਪੱਤ ਰਹੀਆਂ ਨੇ, ਤੱਲ ਨੂੰ ਫਿਰ ਮੰਮੀ ਇਹ ਤਾਂ ਪੀਪਾ ਅਤੇ ਅਹੁਦਾ ਦੇ ਦੀ ਤੱਲ ਨੂੰ। ਹਾਂ, ਨਿਆਣੇ ਇਹੀ ਮੰਨਦੇ ਹੁੰਦੇ ਨੇ, ਮੰਮੀ ਤੱਲ ਨੂੰ ਪੀਤਾ ਅਤੇ ਅਹੁਦਾ ਦੇ ਦੀ ਦਿੰਦਾ। ਗੁਰੂ ਰੂਪ ਸਾਧ ਸੰਗ ਜੀ, ਮੇਰੇ ਤੁਸੀਂ ਇੱਕ ਹੋਰ ਗੱਲਾਂ ਵੱਲ ਨਾ ਦੇਖਿਓ, ਮੈਂ ਤਾਂ ਤੁਹਾਡੇ ਪਿਆਰ 'ਚ ਮਸਤਾਨਾ ਹੋਇਆ ਬੈਠਾ ਹਾਂ। ਗੁਰੂ ਰੂਪ ਸਾਧ ਸੰਗ ਜੀ, ਇਵੇਂ ਜੇ ਕੋਈ ਰੁਮਾਲਾ ਲੈ ਕੇ ਪਾਤਸ਼ਾਹ ਦੇ ਦਰ ਰੁਮਾਲਾ ਦੇ ਪਾ, ਰੁਮਾਲੇ ਲੈ ਕੇ ਭੇਟਾ ਕਰਨੇ, ਕਿਤੇ ਦੀਵਾਨ ਹੋਵੇ ਜੇ ਕੋਈ ਬਿਨਾ ਹੜੀ ਦੀਵਾਨ ਨੇ, ਅਤੇ ਪਰੇ ਬੇਨੜੇ ਦੀਵਾਨ ਨੇ, ਕੱਲ੍ਹ ਨੂੰ ਫਿਰ ਦੀਵਾਨ ਹੈ ਇੱਥੇ। ਅਸੀਂ ਸਤਿਗੁਰ ਦੇ ਰੁਮਾਲੇ ਭੇਟਾ ਕਰੀਏ, ਸਤਿਗੁਰ ਦਾ ਪਿਆਰ ਲਈਏ। ਕਹਿਣਾ ਕੀ ਹੈ, ਪ੍ਰੇਮ ਪਟੋਲਾ ਤੈ ਸੋ ਦਿੱਤਾ, ਅੱਗੇ ਢਾਕਣ ਕੋ ਪੱਤ ਮੇਰੀ। ਤੂੰ ਤਾਂ ਮਹਾਰਾਜ ਟਕਿਆ ਟਕਾਇਆ, ਮੇਰੀ ਲਾਜ ਰੱਖੀ, ਤੈਨੂੰ ਮੈਂ ਕਿੱਥੇ ਢੱਕ ਦੂੰਗਾ। ਦੇਖੋ ਕੈਸੀ ਗੱਲ ਹੈ, ਢਾਕਣ ਕੋ ਪੱਤ ਮੇਰੀ, ਦਾਨਾ ਬੀਨਾ ਸਾਈ ਮਹਿੰਡਾ, ਨਾਨਕ ਸਾਰ ਨਾ ਜਾਣਾ ਤੇਰੀ ਸੱਚੇ ਪਾਤਸ਼ਾਹ, ਮੈਨੂੰ ਨਹੀਂ ਪਤਾ ਕਿਵੇਂ ਖੁਸ਼ ਹੋਵੇਗਾ, ਮੇਰੀ ਲਾਜ ਰੱਖਣੀ। ਐਂ ਕਹਿਣਾ, ਖਾਲੀ ਨਾ ਆਇਆ ਕਰੋ ਕੋਈ, ਸਾਰੀਆਂ ਸੰਗਤਾਂ ਗੱਜ ਕੇ ਆਖੋ ਸਤਨਾਮ ਸ੍ਰੀ ਮੇਰੇ ਮਾਲਕ। ਸੱਜਣਾ ਉਹ ਰੱਖ ਲੈ ਚਰਨਾ ਦੇ ਕੋਲ, ਹੁਣ ਮੈਨੂੰ ਰੱਖ ਲੈ ਸੱਜਣਾ ਉਹ ਆਪਣੇ ਚਰਨਾ ਦੇ ਕੋਲ, ਹੁਣ ਮੈਨੂੰ ਰੱਖ ਲੈ ਸੱਜਣਾ ਆਪਣੇ ਚਰਨਾ ਦੇ ਕੋਲ, ਹੁਣ ਮੈਨੂੰ ਰੱਖ ਲੈ ਸੱਜਣਾ ਆਪਣੇ ਚਰਨਾ ਦੇ ਕੋਲ, ਹੁਣ ਮੈਨੂੰ ਰੱਖ ਲੈ। ਸਾਰੀਆਂ ਸੰਗਤਾਂ, ਲੈ ਮੰਮੀ ਜੇ ਤੂੰ 500 ਦੇਣੇ ਫਿਰ ਮੇਰੇ ਤੇ 5000 ਲੈ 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 ਬੋਲੇ ਮੇਰਾ ਪਰਾ, ਮੰਮੀ ਦਾ ਪੁੱਤ ਮੰਗਦਾ ਹੀ ਨਹੀਂ, ਦਾਤਾ ਵੀ ਹੈਗਾ ਮੈਂ, ਆ 5000 ਚੱਕ ਲੈ, 500 ਦੀ ਵੀ ਜਾ।
सजना वो रख ला चरना दे कोल, हुण मैनू रख ला सजना वो रब दे चरना दे कोल, हुण मैनू रख ला लिखा हुआ गुरु रूप सत्संग जी। जद बड़ा सारा कड़छा तेल दा टोडरमल दे सिर च पाया, साहब गुरु गोबिंद सिंह महाराज चरणां च अरदास कीती, जरा ध्यान देवो, सो हाथ राख मात पै अनाथ में सनात कीन, गाथ ए प्रसिद्ध तात दीन इंद को तुच्छ ते बिलिंद कीन, गीत ते मुरगिंद कीन, नीच ते सुहिंद कीन, दास जान बिरद को एतो सो काज कीन है, चिड़ी को बाज कीन है, पचंग सो राज दीन है, मटाए दुख हिंद को ओ वह सो हाथ बांध के अनाथ में हरी। श्री गोबिंद सिंह के नमो पदार बिंद को मैं नमस्कार करता हूँ। उन्होंने पूछा भी तेरे सिर ते तत्ता तेल पैंदा, तत्ता नहीं लगता, गर्म नहीं मचता, तो मचता तेन सबूत नहीं हो रहा, महसूस नहीं करता तू? कहिंदा मेरे गुरदेव दी बाणी कहिंदी है, बाणी दे पढ़न वाला, दान दे करन वाला, सेवा दे करन वाला, देश अते कौम दी खातर लड़न वाला, तत्ती वाह ना लाग ही। मेरे गुरदेव जी कहिंदे ने गज के आखो सतनाम सिंह, गुरदेव दा हुक्म नाम है, बाणी है, तत्ती वाह ना लाग ही, पार ब्रह्म शरणाए, चौ गिरद हमारे रामकार, दुख लगे ना पाए, सतगुरु पूरा भेटिया, जिन बणत बनाई, राम नाम औखद दिया, एका लिबलाई, राख लिए तन रखण हारे, मेरा रखण हार तकड़ा है, मैनू तेरे तेल दी तत्ती हवा नहीं लगती है, ठंडा लगता सियाल दा महीना बीत रहा है, राख लिए तन रखण हारे, सौ ब्याज मिटाई, कहो नानक कृपा पई प्रभ सहाई, तत्ती बान लगदी है जिसने तकिया सुहारा तेरा, बान लगदी है हो तकिया सुहारा तेरा, बान लगदी है जिसने तकिया सुहारा तेरा, बान लगदी है जिसने तकिया सुहारा तेरा, बान लगदी है जिसने तकिया सहारा तेरा, तत्ती बान ਹੜ ਦਿੱਤਾ ਜਿਉਂਦੇ ਨੂੰ, ਘਰ ਵਾਲੇ ਵੀ ਸ਼ਹੀਦ ਕਰ ਦਿੱਤੇ, ਬੱਚਿਆਂ ਦੀ ਵਾਰੀ ਆ ਗਈ, ਅਖਲਕ ਬੱਚਿਓ
ਤੁਹਾਡੇ ਉੱਪਰ ਸਾਡਾ ਪਾਪਾ ਜ਼ੁਲਮ ਦਾ ਹੱਥ ਨਹੀਂ ਵਗਦਾ। ਤੁਸੀਂ ਸਲਾਮ ਨਮਸਕਾਰ ਕਰਕੇ ਚਲੇ ਜਾਓ। ਉਹ ਸਲਾਮ ਕਹਿੰਦੇ ਨੇ ਵੀ ਕਹੋ, ਟੋਡਰ ਮੱਲ ਦੇ ਬੱਚੇ ਕਹਿੰਦੇ ਨੇ ਬਾਪੂ ਜੀ ਕੋਲ ਜਾਣਾ, ਮੰਮੀ ਕੋਲ ਜਾਣਾ। ਜਾਵਾਂਗੇ ਅਸੀਂ ਕੋਲ ਪਿਤਾ ਦੇ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਰੂਪ ਸਾਧ ਸੰਗੀ ਜੀ, ਕਈ ਗੱਲਾਂ ਜਿਹੜੇ ਫੱਕਰ ਹੁੰਦੇ ਨੇ, ਫੱਕਰ ਦੀ ਨਿਸ਼ਾਨੀ ਇਹੀ ਹੈ, ਮੌਤ 'ਚ ਰਹਿਣਾ ਆਪਦੇ 'ਚ, ਮਾਇਆ ਦੀ ਮੌਤ 'ਚ ਨਹੀਂ ਰਹਿਣਾ ਹੈਗਾ। ਇਹ ਤਾਂ ਸਤਿਗੁਰ ਦੀ ਮਾਇਆ, ਸਤਿਗੁਰ ਨੂੰ ਅਰਪਣ ਕਰ ਦੇਣੀ, ਜ਼ਿੰਦਗੀ ਵੀ ਅਰਪਣ ਕਰ ਦੇਣੀ। ਕਾਕੜੇ ਦੀਵਾਨ ਲੱਗਿਆ ਹੋਇਆ, ਨਾ ਬੈਠਣ ਨੂੰ ਥਾਂ, ਨਾ ਖੜਨ ਨੂੰ ਥਾਂ, ਖੋੜਨੇ ਜਿਹੇ ਖੁੰਡ ਰੱਖੇ ਹੋਏ। ਮੈਂ ਕਿਹਾ ਵੀ ਇੱਕ ਧਾਰਨਾ ਪੜ੍ਹਨਾ ਮੈਂ, ਕਹਿੰਦੇ ਪੜ੍ਹ ਲਓ। ਮੈਂ ਕਿਹਾ ਗੁੱਸਾ ਨਾ ਕਰਿਓ ਵੀ ਕੱਚੀ ਬਾਣੀ ਪੜ੍ਹਤੀ, ਹਰਖ ਪਹੁੰਦਾ ਢਿੱਡ 'ਚ। ਕਹਿੰਦੇ ਬਾਬਾ ਜੀ ਕੱਢ ਲਓ, ਆ ਵਿੱਚ ਬੈਠੇ ਹੋਣਗੇ ਬਥੇਰੇ, ਹੁਣ ਕਾਕੜੇ ਤੋਂ ਕਢਾਏ ਨਹੀਂ ਹੋਣਗੇ ਵਿੱਚ। ਮੈਂ ਕਹਿ ਬੈਠਾ ਗੱਲ, ਮਾਂ ਤੂੰ ਕਾਹਦਾ ਪਟਵਾਰੀ ਮੁੰਡਾ ਮੇਰਾ ਰੋਵੇ ਅੰਬ ਨੂੰ। ਕਹਿੰਦੇ ਕੱਚੀ ਬਾਣੀ ਆ। ਮੈਂ ਕਿਹਾ ਤੁਸੀਂ ਕਾਹਦੇ ਸੇਵ ਕੋ ਕਲੰਗੀ ਧਰ ਪਿਤਾ ਦੇ ਐਡੇ ਸਾਕੇ ਨੂੰ ਢਿੱਡ 'ਚ ਲੁਕੋਈ ਬੈਠੇ ਹੋ, ਅਤੇ ਕੋਠੀਆਂ ਪਾਲੀਆਂ ਕਿੱਡੀਆਂ ਕਿੱਡੀਆਂ, ਅਤੇ ਜਿਹੜਾ ਟੋਡਰ ਮੱਲ ਨੇ ਇੰਨੀਆਂ ਪੈੜਾਂ ਪੂਜੀਆਂ ਸਤਿਗੁਰ ਦੇ ਸਪੁੱਤਰਾਂ ਦੀਆਂ, ਤੁਸੀਂ ਜਗ੍ਹਾ ਨਹੀਂ ਬਣਾ ਸਕਦੇ। ਗੁੱਸਾ ਕਰਨ ਦੀ ਬਜਾਏ ਸੰਗਤਾਂ ਨੇ ਆਓ ਮਹਾਰਾਜ ਜਿੱਥ ਤੱਕ ਲਕੀਰ ਕੱਢਣੀ ਕੱਢ ਲਓ, ਬਾਹਰ ਖੇਤਾਂ 'ਚ ਲੈ ਗਏ, ਪਤਾ ਨਹੀਂ 4 ਕਿੱਲੇ ਨੇ, ਪਤਾ ਨਹੀਂ 3 ਨੇ, ਜਿੱਥੇ ਤੱਕ ਲਕੀਰ ਕੱਢਤੀ ਉੱਥੇ ਇੱਕ ਕੰਧ ਕੱਢ ਲਈ ਇਹਨਾਂ ਨੇ। ਇੱਕ ਜ਼ਿਮੀਂਦਾਰ ਕਹਿਣ ਲੱਗਿਆ ਉੱਠ ਕੇ, ਕਹਿੰਦਾ ਬਾਬਾ ਜੀ ਆਹ 3 ਵਿਘੇ ਥਾਂ ਤੁਹਾਡੀ ਕੋਠੀ ਵਾਸਤੇ, ਇੱਥੇ ਰਿਹਾ ਕਰੋ। ਮੈਂ ਕਿਹਾ ਮੈਂ ਕੀ ਕਰਨਾ ਭਾਈ, ਸਤਿਗੁਰ ਦੇ ਚਰਨਾਂ 'ਚ ਲੱਗ ਜਾਵੇ, ਮੰਦਰ ਬਣ ਗਏ, ਮਹੱਲ ਬਣ ਗਏ, ਟੁਕੜੀ ਲੱਗ ਗਈ, ਭੋਰਾ ਬਣ ਗਿਆ ਹੇਠਾਂ, ਅਤੇ ਨੰਬਰਦਾਰ ਹੋਰ ਨੇ ਹੁਣ ਉੱਥੇ। ਮੈਨੂੰ ਕਹਿੰਦੇ ਬਾਬਾ ਜੀ ਤੁਸੀਂ ਨਹੀਂ ਜਾਂਦੇ। ਮੈਂ ਕਿਹਾ ਆਪਾਂ ਤਾਂ ਗੁਰੂ ਵਾਸਤੇ ਜਗ੍ਹਾ ਬਣਾਉਣੀ ਤੀ, ਬਣ ਗਈ, ਆਪਾਂ ਨੇ ਕੀ ਲੈਣਾ। ਹੁਣ ਮੈਂ ਕਿਹੜਾ ਮਸੀਤਾਂ 'ਚ ਰਹਿਣਾ, ਮੈਂ ਤਾਂ ਗੁਰਦੁਆਰੇ 'ਚ ਰਹਿਣਾ। ਮੈਂ ਤਾਂ ਬਚਪਨ ਤੋਂ ਲਾ ਕੇ ਇਹੀ ਅਰਦਾਸ ਸੀ, ਮਾਤਾ ਪਿਤਾ ਦੇ ਚਰਨ 'ਚ ਵੀ ਰਹੇ ਇਹੀ ਮੰਗ ਸੀ ਵੀ ਸਤਿਗੁਰੂ ਮੈਂ ਘਰ ਨਹੀਂ ਪਾਉਣਾ, ਤੇਰੇ ਘਰ 'ਚ ਰਹਿਣਾ। ਆਪਾਂ ਤਾਂ ਨਾ ਕੋਠੀ ਪਾਈ, ਨਾ ਕੋਈ ਘਰ ਪਾਇਆ ਛੋਟਾ ਮੋਟਾ, ਆਪਾਂ ਤਾਂ ਮਹਾਰਾਜ ਦੇ ਘਰ 'ਚ ਹੈ, ਆਪਣਾ ਘਰ ਹੈ ਹੀ ਨਹੀਂ। ਆਪਾਂ ਨੇ ਘਰ ਕੀ ਲੈਣਾ, ਸਤਿਗੁਰੂ ਤੇਰੇ ਘਰ 'ਚ ਦਿਨ ਕੱਟ ਲਾਂਗੇ, ਇਹ ਕੋਠੀਆਂ 'ਚ ਕੱਟ ਲੈਣ। ਮੇਰੇ ਮਾਲਕ, ਪਰ ਸੰਤ ਜਿਹੜੇ ਮਹਾਂਪੁਰਖ ਹੁੰਦੇ ਨੇ, ਨਿਗਾਹ ਕੰਮ ਕਰਨੀ ਹੈ, ਅਤੇ ਉੱਚੇ ਟਿੱਬੇ 'ਤੇ ਬੀਜੇ ਛੋਲੇ ਉਹਨਾਂ ਨੂੰ ਮਾਰ ਗਿਆ, ਝਾਂਜਾ ਥੋੜ੍ਹੀ ਥੋੜ੍ਹੀ ਮੈਂ ਬਦਲੀ, ਬਾਲਾ ਬਦਲ ਗਿਆ ਰਾਂਝਾ, ਫਿਰ ਥੋੜ੍ਹੇ ਥੋੜ੍ਹੇ ਕਾਕੜੇ ਦੇ ਬਦਲ ਗਏ, ਫਿਰ ਬਾਲਾ ਮੈਂ ਬਦਲ ਗਿਆ।
ਮੈਂ ਤੁਹਾਡੇ ਵਰਗੇ 20 ਕੜਾਕੇ ਫਿਰਦੇ ਨੇ ਇੱਥੇ, ਮੈਂ ਕੀ ਲੈਣਾ ਹੋਏ ਨਾ ਦਿਓ, 4 ਬੋਰੀਆਂ ਕਣਕ ਦੇ 7 ਲੈ ਜਿਓ, ਇਹ ਕੋਈ ਗੱਲ ਹੈਗੀ? 2 ਸਿਰ ਦਾਣੇ ਪਿੱਛੇ ਮੁੱਲ ਲੈ ਲਓਗੇ ਬਾਬੇ ਟਿੱਬੇ ਵਾਲੇ ਨੂੰ? ਹੋਰ ਦੱਸੋ ਗੁਰਸਿੱਖੋ, ਕਿਹੜਾ ਕੁਛ ਕਰਨਾ ਮੈਂ ਉਹ ਕਰ ਦਿੰਦਾ। ਅਤੇ ਕੱਲ੍ਹ ਦੀ ਗੱਲ, ਕੱਲ੍ਹ ਨੂੰ ਫਿਰ ਖੇਡਾਂਗੇ, ਦੇਖੀ ਜਾਓ ਕੌਡੀ ਖੇਡ ਲਿਓ ਕੱਲ੍ਹ ਨੂੰ ਵੀ। ਐਂ ਟਿੱਬੇ ਵਾਲਾ ਨਹੀਂ ਭੱਜਦਾ ਹੈਗਾ ਥੋਤੋਂ, ਇਹ ਤਾਂ ਸਰੀਰ ਏ ਤੁਹਾਡਾ ਹੈਗਾ, ਇਹਦੇ 'ਚ ਮੇਰਾ ਹਿੱਸਾ ਕੋਈ ਨਹੀਂ, ਮੇਰਾ ਮੁੱਝ ਮੈਂ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਦੁੱਧ ਕੋ ਸੌਂਪ ਤੇ ਕਿਆ ਲਾਗੇ ਮੇਰਾ, ਸੱਤੀ ਵਾਹ ਨਾ ਲਾਗੀ ਪਾਰ ਬ੍ਰਹਮ ਸ਼ਰਨ ਆਏ। ਉਹ ਜਲਮ ਅਸੀਂ ਪਿਤਾ ਦੇ ਕੋਲ ਜਾਣਾ, ਸਾਡੀ ਅੰਮੀ ਆਵਾਜ਼ਾਂ ਮਾਰਦੀ ਹੈ, ਉੱਥੇ ਜਾਣਾ, ਇਹਨਾਂ ਨੂੰ ਮਰਨਾ ਆਉਂਦਾ। ਹੋਰ ਕਿਸੇ ਦੇ ਯਾਦਾਂ ਕਿਉਂ ਨਹੀਂ ਮਨਾਈਆਂ ਜਾਂਦੀਆਂ? ਇਹ ਸਤਿਗੁਰੂ ਤੇਰੇ ਗੁਰਸਿੱਖ ਕੌਮ ਦੀਆਂ ਯਾਦਾਂ, ਗੁਰਸਿੱਖ ਕੌਮ ਸਤਿਗੁਰੂ ਨੇ ਆਪ ਪੈਦਾ ਕੀਤੀ ਹੈ, ਵੱਖਰੀ ਕੌਮ ਹੈ ਇਹ, ਡਰਿਆ ਨਾ ਕਰੋ। ਐਵੇਂ ਲਿਆਗਤ ਵਿਗਾੜ ਦੇਣੀ, ਜੇ ਕਿਸੇ ਸਾਧ ਦੇ ਬਚਨਾਂ ਤੋਂ ਮੁੰਡਾ ਹੋ ਗਿਆ ਤਾਂ ਗੁਰੂ ਦੇਵ ਨੂੰ ਛੱਡ ਕੇ ਸਾਧ ਨੂੰ ਗੁਰੂ ਕਹਿਣਾ? ਕਮਾਲ ਦੀ ਗੱਲ। ਜੇ ਕੋਈ ਮੁਕੱਦਮਾ ਜਿੱਤ ਗਿਆ ਗੁਰੂ ਨੂੰ ਛੱਡ ਕੇ ਸਾਧ ਗੁਰੂ ਬਣਾ ਲੈਣਾ? ਜੇ ਕੋਠੀ ਪੈਗੀ ਵੱਡੀ ਸਾਰੀ ਸੰਤਾਂ ਦੇ ਬਚਨਾਂ ਤੋਂ ਪੈਗੀ ਤਾਂ ਗੁਰੂ ਨੂੰ ਛੱਡ ਕੇ ਸਾਧ ਨੂੰ ਗੁਰੂ ਕਹਿ ਦੇਣਾ? ਇਹ ਸੰਸਾਰਕ ਪਦਾਰਥ ਨਾਲ ਮੁਖਰਾ ਕੇ ਪਾਤਸ਼ਾਹ ਮੈਂ ਛੱਡੋ, ਇਹ ਦਸਾਂ ਗੁਰੂਆਂ ਦੀ ਜੋਤ ਹੈ, ਤੁਸੀਂ ਹੋਰ ਪ੍ਰਤਿਆਉ ਚੱਲੋ, ਨਾ ਕਹੋ ਗੁਰੂ। ਸ਼ਰਾਬ ਦਾ ਰੱਜਿਆ ਹੋਇਆ ਬੰਦਾ ਮੂਹਰੇ ਆਉਂਦੇ ਹੋਣ, ਇਹ ਸਤਿਗੁਰੂ ਦਾ ਸਰੂਪ ਜਾਂਦਾ ਹੋਵੇ, ਘੰਟੀ ਵੱਜਦੀ ਹੋਵੇ, 5-4 ਸਿੰਘ ਜਾਂਦੇ ਹੋਣ, ਲਿਖ ਲਓ ਸ਼ਰਤ ਜੇ ਨਾ ਸੀ ਝੁੱਕ ਜਿੰਝ ਕਰਕੇ, ਮੇਰੇ ਵਰਗਾ ਸਾਧ ਹੋਵੇ ਜਾਂਦਾ, ਜਿਹਨੂੰ ਗੁਰੂ ਕਹਿੰਦੇ ਹੋ, ਮਿਲ ਜਾਣ 4 ਬਾਬਾ ਕਿੱਥੋਂ ਆਏਗਾ, ਮਾਤਾ ਦੇ ਕਿੱਥੋਂ ਬਾਬਾ ਸਾਰੇ ਐਂ ਕਰੀ ਜਾਣਗੇ, ਇਹ ਤੋਂ ਪਤੰਦਰ ਤੋਂ ਡਰ ਕੇ ਗਰਦਨ ਝੁੱਕ ਜੂ ਐਂ, ਮੇਰੇ ਵਰਗ ਨੂੰ ਬਾਬਾ ਅੱਜ ਸੱਸੇ ਕਿੱਥੋਂ ਦੁੱਧ ਪਿਆ, ਐਂ ਕਰੀ ਜਾਣਗੇ। ਸਾਤੋਂ ਡਰਦੇ ਨਹੀਂ ਕੋਈ, ਇਹ ਲੋਕ ਸਤਿਗੁਰ ਦਾ ਡਰ ਹੈ, ਜਿੱਦੋਂ ਔਰੰਗਜ਼ੇਬ ਵਰਗੇ ਵੀ ਡਰ ਗਏ, ਜਿੱਦੋਂ ਬਾਬਰ ਵਰਗੇ ਵੀ ਡਰ ਗਏ, ਇੰਗਲੈਂਡ ਵਿੱਚ ਰੋਡੇ ਅੰਗਰੇਜ਼ ਸੀਸ ਝੁਕਾ ਕੇ ਧਰਤੀ ਨੂੰ ਬਹਿ ਜਾਂਦੇ ਨੇਗੇ ਵੀ ਗੁਰੂ ਮਹਾਰਾਜ ਆਉਂਦੇ ਨੇ, ਇਹ ਜਿਹੜੇ ਅਸੀਂ ਗੁਰੂ ਬਣਾਈ ਫਿਰਦੇ ਹਾਂ ਤਾਂ ਇਵੇਂ ਦੀ ਗੱਲ ਹੈ, ਕੋਈ ਕੁਰਬਾਨੀ ਵੀ ਹੈ ਸਾਡੀ ਖਾਤਰ, ਕਿਸੇ ਨੂੰ ਕੁਛ ਕਰਿਆ ਮੰਨ ਲੈਂਦੇ ਹਾਂ, ਦੇਸ਼ ਅਤੇ ਕੌਮ ਦੀ ਖਾਤਰ ਹੱਸ ਹੱਸ ਕੇ ਲੜਦੇ ਨੇ, ਉਹਨਾਂ ਦੀ ਯਾਦਗਾਰਾਂ 'ਤੇ ਤਾਂਝੋਂ ਫੁੱਲ ਚੜ੍ਹਦੇ ਨੇ। ਅੰਤਰ ਗੁਰੂ ਅਰਾਧਨਾ ਜੀਬਾ ਜਪ ਗੁਰ ਨੌ, ਇਹੋ ਜਿਹੇ ਗੁਰੂ ਦੀ ਨੇਤਰੀ ਸਤਿਗੁਰ ਵੇਖਣਾ, ਸ਼ਰਾਬਣੀ ਸੁਣਨਾ ਗੁਰ ਨੌ, ਸਤਿਗੁਰ ਸੇਤੀ ਰੱਤਿਆ ਦਰਗਾਹ ਪਾਈ ਹੈ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵੱਥ ਦੇ, ਜਿਹੜਾ ਇਸ ਨੂੰ ਗੁਰੂ ਮੰਨੇ ਇਹ ਵਸਤੂ ਮਿਲ ਜੇ ਨਾ, ਕਿਰਪਾ ਤੋਂ ਬਗੈਰ ਨਹੀਂ ਮਿਲਣੀ। ਗੁਰੂ ਰੂਪ ਸਾਧ ਸਿੰਘ ਜੀ ਵੱਡੇ ਭਾਗਾਂ ਵਾਲਿਓ, ਤਾਰ ਆਪਾਂ ਕੱਲ੍ਹ ਨੂੰ ਪੜ੍ਹ ਲਾਂਗੇ, ਜਿਹੜੇ ਸੇਵਾ ਕਰਦੇ ਨੇ ਨਾਮ ਜਪਦੇ ਨੇ ਉਹਨਾਂ ਦੇ ਮਸਤਕ 'ਤੇ ਬਾਣੀ ਦਾ ਨੂਰ ਚਮਕਦਾ, ਪੜ੍ਹੋ ਸਾਰੀਆਂ ਸੰਗਤਾਂ। ਲੰਗਰ ਦਾ ਕੀ ਪ੍ਰੋਗਰਾਮ ਹੈ ਜੀ, ਛਕਾਵੋਗੇ? ਮੈਂ ਉਹੀ ਕਹਿ ਬੈਠਾ ਫਿਰ ਮੇਰੇ ਮਾਈਆਂ ਦਾਲੇ ਹੋ ਜਾਣ, ਫਿਰ ਆਪਾਂ ਲੰਗਰ ਛਕਾਂਗੇ ਭਾਈ? ਇਹ ਤਾਂ ਗੱਲ ਨਹੀਂ ਹੈਗੀ ਵੀ ਕੀਰਤਨ ਕਰਤਾ ਕਰ ਲਿਆ ਬਾਬੇ ਨੇ, ਬਾਬੇ ਦਾ ਕਮਰਾ 'ਚ ਪ੍ਰਸ਼ਾਦ ਆ ਜਾਊਗਾ। ਸਤਿਗੁਰ ਦਾ ਕੇਸਰੀ ਬਾਗ ਹੈ ਇਹ, ਮੈਂ ਤਾਂ ਕੇਸਰੀ ਬਾਗ 'ਚ ਬਹਿ ਕੇ ਪ੍ਰਸ਼ਾਦਾ ਛਕੂੰਗਾ, ਇਹ ਨਹੀਂ ਹੈਗਾ ਵੀ ਕਿਤੇ ਕਮਰੇ ਜਾਂਦਾ ਮੂਹਰੇ ਛਿੱਟ। ਬੀਬੀਆਂ ਇਧਰਲੇ ਸਿੰਘ ਇਧਰਲੇ ਪਾਸੇ ਪੰਗਤਾਂ, ਬੀਬੀਆਂ ਇਧਰਲੇ ਪਾਸੇ ਪੰਗਤਾਂ, ਅਤੇ ਮੈਂ ਇੱਥੇ ਵਿਚਾਲੇ ਬਹਿ ਜੂੰਗਾ, ਸੰਗਤਾਂ ਦੇ ਪ੍ਰਸ਼ਾਦਾ ਛਕਾਂਗੇ। ਪਰ ਇੱਕ ਕਿਰਪਾ ਰੱਖਿਆ ਕਰੋ, ਸਾਧਾਂ ਨੂੰ ਚੁੰਮ ਲਾਉਂਦੇ ਵੀ ਤੁਸੀਂ ਆਉਂਗੀਆਂ, ਬਾਬਾ ਦਹੀਂ ਭੋਗ, ਬਾਬਾ ਦਹੀਂ ਭੋਗ। ਤਾਂ ਸਾਡੇ ਇੱਕ ਉੱਥੇ ਬਰਨਾਲੇ ਸੰਗਤ ਨੂੰ ਖੁਸ਼ ਕਰ ਲਈਏ, ਤੋਤਾ ਤੋਤਾ ਰਾਮ ਸੰਤ ਤੀਗਾ, ਉਹ ਜਿਮੀਦਾਰ ਘਰਾਣੇ ਘਰ ਦਾ ਜਨਮ, ਉਹਦਾ 4.5 ਮਣ ਪੱਕਾ ਵਜਨ, ਦੁਕਾਨ ਤੋਂ 9 ਗਜ ਦਾ ਚੋਲਾ ਆਇਆ ਉਹਦੇ ਜੀ, ਬਹੁਤ ਭਾਰੀ ਤੀਗਾ। ਉੱਥੇ 5-7 ਮਾਈਆਂ ਬੈਠੀਆਂ, ਜਦੋਂ ਸੋਟੇ ਨਾਲ ਉੱਠਿਆ ਮਸਾਂ ਗੋਡੀਆਂ ਗਾਡੀਆਂ ਲਾ ਕੇ, ਇੱਕ ਮਾਈ ਕਹਿੰਦੀ ਓਹੋ ਬਾਬਾ ਬਾਹਲਾ ਭਾਰੀ ਹੋ ਗਿਆ। ਉਹ ਕੱਢੀ ਗਾਲ ਉਹਨੇ ਮਾਂ ਦੀ ਤਕੜੀ ਜੀ ਕਰਕੇ, ਕਹਿੰਦਾ ਬੇਟਾ ਤੁਹਾਡੇ ਹੀ ਨਹੀਂ ਬੈਠਿਆ ਇਹ, ਲਾਈ ਬਾਬਾ ਭੋਗ, ਲਾਈ ਬਾਬਾ ਭੋਗ, ਹੁਣ ਸਾਲੇ ਦਾ ਮੇਰਾ ਭੋਗ ਪਊਗਾ। ਕਹਿੰਦਾ ਤੁਸੀਂ ਵੀ ਨਾ ਭੋਗ ਭਾਗ ਪਾ ਕੇ ਮਾਂਜਿਆ ਕਰੋ, ਸਾਧਾਂ ਨੂੰ ਕਿਰਪਾ ਰੱਖਿਆ ਕਰੋ, ਆਪਾਂ ਆਪਣੇ ਥਾਂ 'ਤੇ ਬਹਿ ਕੇ ਪ੍ਰਸ਼ਾਦਾ ਛਕਣਾ। ਸਭ ਨੇ ਸਿੰਘਾਂ ਨੇ ਵੀ ਦਹੀਂ ਬਾਬਾ ਭੋਗ, ਦਹੀਂ ਬਾਬਾ ਭੋਗ, ਭੋਗ ਸਤਿਗੁਰੂ ਨੂੰ ਲੱਗਿਆ ਹੋਇਆ ਹੈਗਾ।
गुरु ग्रंथ साहिब नूं भोग लग्या जो थोड़ा इहदे विश्वास नहीं है, मेरी बुरकी ते विश्वास है, यह चंगा कम नहीं हैगा। यह ज्ञान लाड़े बन लो कि साधो को जाके भोग मंगना, सतगुरु चरणा च भोग लगे महाराज का, तो इदो बड़ा भोग होर नहीं लगना। आओ सारिया संगत आ चीज़ पढ़ के आप समाप्ति करेंगे, अरदास हो तो कल मैं संगत को खिमा मंगागा। ऐ ना कि आँगा नहीं हैगा, आऊँगा जरूर भी। कल मैं राइट 2 बजे पहुँचूंगा, किसी जतीम बीबी के आनंद कार्ज ने गे, सारा पेटियां पूटियां सारा समान बिस्तरे बुस्तरे कपड़े भांडा टिंडा सब मही देना है, तो उस जारी लड़की का आनंद कार्ज ने गे। पहला दस्या नहीं उन्होंने, कल इस नहीं आया, कल मद्रास तो आया बंदा, ऑपरेशन हो बहुत व्डा दे बाप का, बस तुरै भी नहीं जाता। वह लड़की के आनंद कार्ज करा के, तो जे ना भी आनंद कार्ज होंगे दिखे ना, मैं सिर पड़ोस सिर पौ दे के 2 बजे पुजू, खोटे पैसे मंगू पुजू। इतने ये नहीं है भी मैं डीकी जा मो डीकी डीकन नहीं मैं दिता किसी, जे 2 बजे कहता 2 बजे इतने होगा। तो आओ सारिया संगत पर 2 तो कल की मैं मंग मंगना, जे 5-10 मिनट लेट हो गया तो बख्श दो, पर लेट तो मैं हों नहीं हों, पर आओ सारिया संगत बाणी दे पढ़न वाले नाम के हो सजना सेवा दा नूर मासिक चमके चमके हो सजना सेवा दा नूर मासिक चमके संगीत बड़भागे हो। मैं उदों भी बड़भागा हाँ, थोड़े प्यार विच मस्ताना होकर कोई प्रवचन निकल जाता है। जड़ी माया है ये महान जग चल रहा है, गुरु महाराज का भाई टोडरमल की याद अंदर, फतेह सिंह ते जोरावर सिंह की याद अंदर,
इन्ना महान जग चल रहा, कल भी चलिया, अज भी चलिया, कल नू फिर चलना है। यह जिहड़ी माया है, यह तो सतगुरु नानक देव का खजाना हैगा, यदा खजाने जाएगी। तुसी इस जलेबियां जबूलियां पकाउण दी कोई संकोच नहीं करनी, परवाह ना मनो, परवाह नहीं किसे केरी बात सच्चे ना है। जिसका साहब डाढ़ा होए, जे वडाबते बढ़ तेरी दात, इत्थे किते मुकल लगे कम, चक्की चलो कम नू, टिबेला सतगुरु दा सिख आ गया, परवाह ना मनो। तो गुरु रूप सतसंग जी, कई शंकावादी कहिंदे ने बाबा जी की लैके जाणगे, माया तां कोलों भी सट गया 5,000 रुपया। प्यारी सतसंग जी, 5,000 गुरसिख की धूड़ी दे बराबर नहीं 5,000 हो सकता। महाराज कमले ते गुरसिखा की हर धूड़ दे, हम पापी भी गत पावे। गुरसिखा की धूड़ी घोल घोल पीजा खंड दे थां पा के, महाराज कमले ते मैं तो थोड़ी धूड़ी लैके जावगा, हथ ने चाह च पा के पीवेंगे, मौज नाल मस्तक नूं लावांगे। ए गुरु रूप साध सिंह जी, ये संगत का प्यार और संगत की धूड़ी सदा खड़ी रहे, गुलजार जी ने मिल जाए। प्यारे साध सिंह जी, ये गल जरूर है भी बोलण का मैं कथा जरूर हाँ, पर मेरी सच्चाई सच्चे पातशाह मैं संगत को एको मंग मंगता हूँ, सब तो वड्डी भी एक तो जिथे कित कीर्तन होवे, मेरा दीवान होवे, मैं लेट ना होव, मैं समर्था बख्शो सारी संगत। एक ये संतोख ना मेरा टुटे, सच्चे पातशाह दो मेरिया मंगा ने डिमांडा ने गिया। तो जे मैं लेट हो गया, क्योंकि मैं फौजी भी रहा ना, फौजी लेट तो डरदा हुंदा, पिट्ठू लग जाता, जेदा पिट्ठू लग गया टुटना भी नहीं हैगा। ये डरते नहीं हैं संत, जिहड़े आउंदे ही नहीं हैं, इहनूं डर नहीं किसे दा, इहनूं बगरेड़ियार नहीं समझदे। जे इहनूं बगरेड़ियार समझिए ना गुरु महाराज नूं, फिर लेट नहीं हो सकते सी। तो गुरु रूप साध सिंह, मैं तो बगरेड़ियार की हुंदे ने, मैं तो दीन दुनी का मालिक समझदा, मैं तो ये तो बाजा बाजा थोड़े को मैं बहुत डरदा गा, वो मैं रौला रौल का पा लैंदा हुंदा भी आ फलानी गल है फलानी है, पर मेरी आत्मा अंदर तुहाडा प्यार और तुहाडा डर समर्था मंगदा भी तक सवेर नूं साजरे मैं राइट टाइम तो पहला आवां। इत्थे 2 बजे का टाइम मंगिया, 15 मिनट थोड़े को होर मंगे नेगे। सो गुरु रूप साध सिंह जी, क्योंकि मैं कार्ज करके इत्थे बजांगा, पर थोड़ा दीवान तो एको ही तीन रूंगे का दीवान थी थोड़ा, पर आऊँगा मैं जरूर। वो तो रोले का दीवान है जोड़ा कल देगा, पर रोला आप पाते नहीं, आवेंगे जरूर। जे मेरी मम्मी ने मैं कह दिता ना भी अम्मीए पीपे के पैसे दे दे, तो फिर जे शेर के शेर होंगे ने, जे मम्मी ने 700 रुपया सुट्टा पे आप 5,000 सुट्टे, जे मम्मी 5,000 सुट्टू मैं 10 सुट्टूंगा। मैं हजा अमली मुंडा मैं भी नहीं, हजे तू दाती मैगी, मैं जरदा खाने वाला मैं भी नहीं आगा। देख लो जी, नेड़के देखना फिर ना कल घर जाके। तो गुरु रूप साध सिंह जी, आप हसते रहना, खेडते रहना। तो गुरु रूप साध ला जरा साध नहीं खुशियां का, जिन्होंने इतों खुशियां का चुटका लै गया, सत को ना खुशी बचनगियाँ, एक ही बसनगियाँ, खुशियां जाना है, खुशियां लैके जाना है। आओ तो हूँ आप पहला शब्द अरदास, फिर गुरु महाराज। एक चीज़ होर जिन्हें मैं हर एक थान कहना, अगे दिल्ली तो छत्र मिलता थी 5,000 का, 51,000 का, हुण वह दुकान छत्रां दी लुधियाने आ गई है। गुरु रूप साहिब जी बड़ा जोर तान ला के लिया बढ़िया बढ़िया के, हुण आपां नूं 1500-1600 का छत्र मिल जाता, उही ते आपां कहना चबर छत्र दे मालक, हलत पलते राखे जुगो जुग अटल जोत गुरु जी। फिर चाहे कहने भी छत्र दे मालक, फिर छत्र होना चाहिए, इतों महाराज दरबार में जाए छत्र ना जाए, इतों आवे छत्र ना आए। साड़िया भैन हूँ तो पता नहीं आप इधरले पास है ही नहीं, जब किसी पास सुनते होंगे तो हथ छात्री सूए दे जावे पटड़ी, ओ वीर मेरा कुड़ी अपना छापड़ छापड़ जरदे दिन लाला जा 12 मियाँ की बोती अर्गा मूँह हो गए पवान, ओ वीर मेरा कुड़ी हो, फिर पातशाह नहीं थोड़ा कुछ लगता। जे 10-10 रुपये भी इकट्ठे करो तो छत्र आ जाए, आ पड़ के पेटियां लेनी हो, बैड लेनी हो, गोल्ड रीजन मारियां लेनी हो, सतगुर का छत्र नहीं दे सकते। चलो हम बाला कानू लड़ना, वाहगुरु जी का खालसा, वाहगुरु जी छत्र कल होना चाहिए।